This is our football team. So we're going to get into the... Oh. You are the football? We're back at Frequency and Friends for another episode. It's season three. We have a true legend in our presence today, a legend in his own, a guy that I don't even think you could say his name without a smile coming to your face. We got the one and only Saade Aala, Sharry Maan. Everybody make some noise. Come on. Thank you. Thank you very much. Of course, we got my co-host with me. We got Jay Static to the left, DJ KSR. DJ M, and then we got Shot by Dolo and Bundy Gang out here. Chonks from Kudos from the UK as well, and of course Navi. It takes a whole team, a whole army to make this happen, so thank you very much. Umar from Hundas, thank you for coming out as well. If I forgot anybody, we'll get to you guys as well. Thank you guys for coming out. Sharry Paji, how are you? Good, how are you? Pretty good. Sharry Paji, I don't mean to start this on a low note, but I do want to mention something. Okay. This episode, I want to dedicate it in honor to Sandeep Singh Dhariwal. He passed away a few days ago. Yeah. A legend in his own. He made history out there. He was doing great, great things. So prayers go out to his family, his three kids. Definitely. Everybody who's involved in that. We saw at the Houston game, they did a great tribute. So we want to honor him and dedicate this episode to him. Absolutely. And also condolences to you. We saw that your mother passed away a few months ago. We're sorry to hear about that. You know, life is really short. And times like this, when you come together, you should remember people like that and you should honor them as well. Yeah. So we'll start with that. And then... I'll try to bring it back to a bit of a lighter note. Thank you as well for coming. We're in our hometown, Mississauga, Brampton. So we try to incorporate both. How's your stay been here so far? Very nice. Because because Brampton de vich ta, you know, horn vajde vi sun jande aa. Aaj svere Amar de ghare koi tuna kar gaya, you know, kise ne oh hunde ki almonds badam kar de mure badam rakh gaya. So it all feels like a bro home. Where do you live? No, it happens all over the place, but that's I don't know who does that. Main sunya utthe jehda lighta ni jithe utthe svere bande aake kachi lassi na na jande hai. That's also a tuna, so oh, wow. You know, so that's this is all like a Punjab, so no, we're happy to hear that. We saw that you performed at Sheridan College last night. Yeah. Performance bahut vadhiya, bahut maza aaya. Thand vich vi loke aaye sige. Mainu ae si ke main jadon weather check kita, it was almost 12 degrees te 12 degrees sade India de vich ida matlab aa puri thand hai na. Yeah. So, मैंने लग गया यार इन्नी ठंड च लोकी किवें खड़े होंगे, but मेरे ना प्यार सी उन्हां दा, इस करके वो सारे ने वेट की थी. The show bada padhiya gaya. That's good. That's great to hear. I see the clips. The performance is always good energy, good vibes. Even at Rebel, we were just talking about the Saade Aala perform gita siga. And great performance, good clips. Thanks, everybody brother. Was really happy. Sharry Paji, so this show, what we like to do is, obviously we promote Punjabi music, Punjabi culture. Yeah. It's from a North American side of things. I see English, we bolde, Punjabi, we bolde. We try to mix both together and give the younger generation a bit of a feel of where the music comes from, where it's going, and superstars like yourself, how they got to such a big stage after so many years of hard work and dedication. Yeah. So I see shuru karna chahunde from your beginning. From I'm guessing you're from Chandigarh from all the songs. Yeah, my birth is in Chandigarh, but my prana pinda border area penda sada district Ferozpur de vich. Okay. Kal khurd. Yeah. Meri schooling sari Chandigarh di hai. Mera birth hote hoya, born and brought up in Chandigarh.
ਤੇ ਉਸ ਤੋਂ ਬਾਅਦ ਫਿਰ ਜਿੰਨੀ ਸਟਰਗਲ ਸੀ ਉਹ ਵੀ ਸਾਰੀ ਚੰਡੀਗੜ੍ਹ ਸੀ ਓਕੇ The yeah. Ferozpur, that's close to border, right? Yeah. Yeah, I've been to that state before. Really beautiful place. Yeah. That's great. Thanks. And then, to see, study sari Chandigarh kiti si ki? Yeah, Chandigarh, us to baad, fir, jadi meri degree si ho, main moge to kiti si. Theek hai, kade degree kiti si ki? I'm a civil engineer. Oh, wow. So, jada sada college si ga, college di best girl pata ki si? ਸਾਡੇ ਕਾਲਜ 'ਚ ਜਿਹੜਾ ਵੀ ਸਟੂਡੈਂਟ ਹੋ ਜਾਂਦਾ ਸੀ ਤਾਂ ਉਹਦੀ ਕਿਸੇ ਪਾਸੇ ਟਿਕਟ ਨਹੀਂ ਸੀ ਲੱਗਦੀ ਉਹਨੂੰ ਸਾਰੀਆਂ ਪੰਜਾਬ ਦੀਆਂ ਬੱਸਾਂ ਫ੍ਰੀ ਸੀ ਸੋ ਮੈਂ ਆਪਣੇ ਕਾਲਜ ਦੇ ਸਿਰ 'ਤੇ ਬੜੀ ਥਾਵਾਂ 'ਤੇ ਘੁੰਮਿਆ ਬੜੀਆਂ ਥਾਵਾਂ 'ਤੇ ਫਿਰਿਆ ਸੋ ਯੂ ਜਸਟ ਹੈਵ ਅ ਕਾਰਡ ਜਸਟ ਆਈ ਡੀ ਕਾਰਡ ਅਤੇ ਉਹੀ ਚੱਲਦਾ ਸੀ ਸਾਰੇ ਕਿਤੇ ਸੋ ਕਾਲਜ ਨੇ ਬੜਾ ਕੁਛ ਸਿਖਾਇਆ ਕਾਲਜ ਦੇ ਤੁਹਾਡੇ ਗਾਣੇ ਵੀ ਬਹੁਤ ਚੱਲਦੇ ਹਨ ਜਦੋਂ ਅਸੀਂ ਤਾਂ ਹੁਣ ਪੰਜਾਬ 'ਚ ਨਹੀਂ ਪੜ੍ਹੇ ਪਰ ਵੈਨ ਵੀ ਗੈਟ ਦੀਸ ਸੌਂਗਸ ਅਬਾਊਟ ਲਾਈਕ ਹੋਸਟਲ ਐਂਡ ਆਲ ਦਿਸ ਯੂ ਗੈਟ ਦਿਸ ਅਮੇਜ਼ਿੰਗ ਫੀਲਿੰਗ ਲਾਈਕ ਯੂ ਵਰ ਦੇਅਰ ਵਿਦ ਯੂ ਯੂ ਜਸਟ ਯੂਅਰ ਦਾ ਵੇ ਦੈਟ ਯੂ ਸਿੰਗ ਦੀਸ ਸੌਂਗਸ ਯੂ ਮੇਕ ਐਵਰੀਬਡੀ ਫੀਲ ਲਾਈਕ ਦੇ ਆਰ ਇਨਵੋਲਵਡ ਇਨ ਦੇ ਅਸੀਂ ਵੀ ਉੱਥੇ ਹੋਸਟਲ ਸੀਗੇ ਨਾਲ ਮੇਰੀ ਡਿਗਰੀ 4 ਸਾਲ ਦੀ ਸੀ ਪਰ ਮੈਂ 7 ਸਾਲਾਂ 'ਚ ਕੀਤੀ ਬਿਕਾਜ਼ ਮੈਂ ਕਾਲਜ ਨੂੰ ਜਿਉਣਾ ਚਾਹੁੰਦਾ ਸੀ ਦੂਜੀ ਚੀਜ਼ ਪੜ੍ਹਾਈ 'ਚ ਮੈਂ ਬਹੁਤ ਜ਼ਿਆਦਾ ਚੰਗਾ ਨਹੀਂ ਸੀਗਾ ਸਿਰਫ ਮਿਊਜ਼ਿਕ 'ਚ ਚੰਗਾ ਸੀਗਾ ਅਤੇ ਮੇਰੇ ਨਾਲ ਦੇ ਮੈਨੂੰ ਕਹਿੰਦੇ ਹੁੰਦੇ ਸੀ ਕਿ ਯਾਰ ਤੇਰੇ ਪੇਪਰ ਨਹੀਂ ਨਿਕਲਣੇ ਤੂੰ ਤੇਰੀ ਜੋਬ ਨਹੀਂ ਲੱਗਣੀ ਅਤੇ ਮੈਂ ਉਹਨਾਂ ਨੂੰ ਕਹਿੰਦਾ ਸੀ ਮੈਨੂੰ ਜੋਬ ਚਾਹੀਦੀ ਨਹੀਂ ਇਹਦੇ 'ਚ ਮੈਂ ਮੇਰੀ ਜੋਬ ਕੁਛ ਹੋਰ ਆ ਸੋ ਜਦੋਂ ਮੈਂ ਪੜ੍ਹਦਾ ਸੀ ਮੈਨੂੰ ਉਦੋਂ ਹੀ ਪਤਾ ਸੀ ਕਿ ਮੈਂ ਜੋ ਵੀ ਕਰਨਾ ਮੈਨੂੰ ਨਹੀਂ ਸੀ ਪਤਾ ਮੈਂ ਇੱਥੇ ਤੱਕ ਆਊਂਗਾ ਜਾਂ ਮੈਂ ਇੰਨਾ ਇੱਥੇ ਅੱਗੇ ਤੱਕ ਪਰ ਮੈਨੂੰ ਇੰਨਾ ਪਤਾ ਸੀ ਕਿ ਮੇਰੀ ਜੋਬ ਜਿਹੜੀ ਉਹ ਮਿਊਜ਼ਿਕ ਹੀ ਹੈ ਮੇਰੀ ਜੋਬ ਕੁਛ ਹੋਰ ਨਹੀਂ ਹੈਗੀ ਬੇਸ਼ੱਕ ਮੈਂ ਇੱਕ ਬੁਰਾ ਕਲਾਕਾਰ ਬਣਾ ਬੇਸ਼ੱਕ ਮੈਂ ਇੱਕ ਵੱਡਾ ਕਲਾਕਾਰ ਬਣਾ ਬੇਸ਼ੱਕ ਛੋਟਾ ਬਣਾ ਪਰ ਮੈਨੂੰ ਪਤਾ ਸੀ ਕਿ ਮੈਂ ਗਾਉਣਾ ਹੀ ਹਾਂ ਸੋ ਮੈਂ ਜੋਬਸ ਵੀ ਫਾਈਂਡ ਆਊਟ ਜਦੋਂ ਕਰਦਾ ਸੀ ਤਾਂ ਮੈਂ ਦੇਖਦਾ ਸੀ ਕਿ ਕਿਤੇ ਕਿਸੇ ਹੋਟਲ ਦੇ ਵਿੱਚ ਸਿੰਗਰ ਦੀ ਲੋੜ ਹੈਗੀ ਆ ਤਾਂ ਮੈਂ ਉੱਥੇ ਅਪਲਾਈ ਕਰਾਂ ਅਤੇ ਮੇਰੇ ਘਰ ਦੇ ਮੈਨੂੰ ਬਹੁਤ ਲੜਦੇ ਸੀ ਕਿ ਤੂੰ ਇੱਕ ਇੰਜੀਨੀਅਰ ਆ ਤੇਰੇ ਕੋਲ ਡਿਗਰੀ ਆ ਅਤੇ ਤੂੰ ਸਾਰਾ ਹੋਟਲਾਂ ਦੇ ਵਿੱਚ ਕੰਮ ਲੱਭਦਾ ਫਿਰਦਾ ਯੂਨੋ ਬੜਾ ਉਹਨਾਂ ਨੂੰ ਬੜਾ ਅਜੀਬ ਲੱਗਦਾ ਸੀ ਉਹ ਬਿਲੀਵ ਨਹੀਂ ਸੀ ਕਰਦੇ ਮੈਨੂੰ ਇਹ ਹੁੰਦਾ ਸੀ ਕਿ ਮੈਂ ਕਿਸੇ ਵੀ ਤਰੀਕੇ ਮਿਊਜ਼ਿਕ ਕਰਾਂ ਮੈਂ ਕਿਸੇ ਵੀ ਤਰੀਕੇ ਗਾਵਾਂ ਚਾਹੇ ਮੈਂ ਹੋਟਲ ਦੇ ਵਿੱਚ ਹੀ ਗਾਵਾਂ ਬਟ ਬਿਲੀਵ ਨਹੀਂ ਸੀ ਕਰਦੇ ਘਰਦੇ ਸੋ ਬਾਅਦ 'ਚ ਤਾਂ ਫਿਰ ਸਾਰਿਆਂ ਨੂੰ ਬਿਲੀਵ ਹੋ ਗਿਆ ਤੁਹਾਡੀ ਫੈਮਿਲੀ ਵਿੱਚ ਕੋਈ ਹੋਰ ਸਿੰਗਰ ਸੀਗਾ ਕਿ ਕੋਈ ਮਿਊਜ਼ੀਕਲ ਇਨਫਲੂਐਂਸ ਕੋਈ ਸੀਗੀ ਵਾਸ ਯੂ ਗਰੋਇੰਗ ਅਪ ਨੋ ਮੇਰੇ ਮਦਰ ਨੂੰ ਇੰਨਾ ਕੁ ਸ਼ੌਂਕ ਸੀ ਕਿ ਮੈਂ ਗਾਵਾਂ ਜਾਂ ਕੁਛ ਲਿਖਾਂ ਲਿਰਿਕਸ ਲਿਖਾਂ ਜਾਂ ਗਾਵਾਂ ਬਟ ਅਦਰ ਦੈਨ ਦੈਟ ਕਿਸੇ ਨੂੰ ਕੋਈ ਸ਼ੌਂਕ ਨਹੀਂ ਸੀ ਤਾਂ ਤੁਸੀਂ ਆਈ ਨੋ ਯੂ ਹੈਵ ਵਨ ਸਿਸਟਰ ਇਨ ਆਸਟ੍ਰੇਲੀਆ ਯਾ ਜਸਟ ਦ ਟੂ ਆਫ ਯੂ ਸਿਬਲਿੰਗਸ ਨੋ ਨੋ ਇੱਕ ਮੇਰਾ ਵੱਡਾ ਭਰਾ ਵੀ ਹੈ ਹਾਂਜੀ ਤੇ ਹੀ ਇਜ਼ ਨਾਓ ਲਿਵਿੰਗ ਇਨ ਇੰਡੀਆ ਓਕੇ ਤੇ ਦੈਟਸ ਇਟ ਅਸੀਂ ਤਿੰਨ ਜਣੇ ਉਹ ਵੀ ਗਾਉਂਦੇ ਆ ਨੋ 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 ਨੇੜੇ ਤੇੜੇ ਵੀ ਨਹੀਂ ਮਿਊਜ਼ਿਕ ਓਕੇ ਇਟ ਸੀਮਸ ਲਾਈਕ ਦੈਟ ਵਨਐਵਰ ਵੀ ਗੈਟ ਅ ਗੈਸਟ ਇਟਸ ਲਾਈਕ ਦੇਰ ਇਜ਼ ਓਨਲੀ ਦ ਵਨ ਸਿੰਗਰ ਵੈਰੀ ਫਿਊ ਦੈਟ ਯੂ ਗੈਟ ਸਿਬਲਿੰਗਸ ਦੈਟ ਐਕਚੁਅਲੀ ਸਿੰਗ ਰਾਈਟ ਯਾ ਦੈਟਸ ਅਮੇਜ਼ਿੰਗ ਤਾਂ ਫਿਰ ਤੁਹਾਡੀ ਤੁਸੀਂ ਟ੍ਰੇਨਿੰਗ ਵੀ ਲਈ ਸੀਗੀ ਸਿੰਗਿੰਗ ਦੀ ਕਿ ਜਸਟ ਪ੍ਰੈਕਟਿਸ ਮੈਂ ਟ੍ਰੇਨਿੰਗ ਇਸ ਕਰਕੇ ਲਈ ਸੀ ਬਿਕਾਜ਼ ਮੈਂ ਕਿਹਾ ਲੋਕਾਂ ਨੂੰ ਐਂ ਨਾ ਲੱਗੇ ਯਾਰ ਬਿਨਾਂ ਸਿੱਖੀ ਸਾਲਾ ਗਾਈ ਜਾਂਦਾ ਸੋ ਮੈਂ 2-3 ਮਹੀਨੇ ਗਿਆ ਸੀ ਜਸਟ ਫੋਰ ਦਾ ਬੇਸਿਕਸ ਅਤੇ ਮੈਨੂੰ ਸਹੀ ਦੱਸਾਂ ਮੈਨੂੰ ਕੁਛ ਵੀ ਸਮਝ ਨਹੀਂ ਆਇਆ ਬਿਕਾਜ਼ ਉਹ ਉਹਨਾਂ ਨੇ ਮੈਨੂੰ ਟ੍ਰੇਨਿੰਗ ਦੇਣੀ ਸ਼ੁਰੂ ਕਰਤੀ ਰਾਗਾਂ ਦੀ ਜਾਂ ਜਿਹੜੇ ਬੜੇ ਕੰਪਲੀਕੇਟਿਡ ਗੱਲਾਂ ਹੈ ਨਾ ਅਤੇ ਮੈਂ ਉਹਨਾਂ ਨੂੰ ਕਿਹਾ ਮੈਂ ਕਲਾਸਿਕਲ ਨਹੀਂ ਗਾਉਣਾ ਮੈਂ ਸਿਰਫ ਉਹ ਗਾਉਣਾ ਜੋ ਲੋਕਾਂ ਲਈ ਮੈਂ ਗਾ ਸਕਾਂ ਸੋ ਉਹ ਮੈਨੂੰ ਰੋਜ਼ ਕੋਈ ਰਾਗ ਜਾਂ ਕੋਈ ਇੱਦਾਂ ਕੁਛ ਦੇ ਦਿੰਦੇ ਸੀ ਸੋ ਮੈਨੂੰ ਕਦੇ ਸਮਝ ਨਹੀਂ ਆਇਆ ਉਹ ਬਟ ਹੁਣ ਦੱਸਣ ਵਾਸਤੇ ਠੀਕ ਹੈ ਨਾ ਕਿ ਮੈਂ ਕਲਾਸਿਕਲ ਟ੍ਰੇਨਿੰਗ ਲਈ ਹੈ ਬਟ ਕੁਛ ਨਹੀਂ ਪਤਾ ਲੱਗਿਆ ਉੱਥੇ ਸ਼ੈਰੀ ਭਾਜੀ ਆਈ ਹਰਡ ਯੂ ਸੇ ਦੈਟ ਜਦੋਂ ਤੁਸੀਂ ਛੋਟੇ ਹੁੰਦੇ ਸੀਗੇ ਪਿੰਡ ਵਿੱਚ ਤੁਹਾਡੇ ਸਾਰਿਆਂ ਨਾਲ ਬਣਦੀ ਸੀਗੀ ਛੋਟਿਆਂ ਨਾਲ ਵੀ ਵੱਡਿਆਂ ਨਾਲ ਵੀ ਯੂ ਐਕਚੁਅਲੀ ਆਈ ਡੋਨਟ ਨੋ ਇਫ ਯੂ ਗਾਇਜ਼ ਨੋ ਸ਼ੈਰੀ ਭਾਜੀ ਜਿਨ੍ਹਾਂ ਨੂੰ ਦੱਸਦਾ ਨਹੀਂ ਸੀਗਾ ਯੋਰ ਵਿਜ਼ਨ ਵਾਸ ਗੈਟਿੰਗ ਬੈਡ ਯੂ ਵੁੱਡ ਸਿਟ ਐਂਡ ਰੀਡ ਦ ਨਿਊਜ਼ ਪੇਪਰ ਟੂ ਦੈਮ ਐਜ਼ ਵੈਲ ਯੂ ਨੋ ਆਲ ਦੀਸ ਬਿਊਟੀਫੁਲ ਥਿੰਗਸ ਫਰੋਮ ਯੋਰ ਚਾਈਲਡਹੁੱਡ ਵਟਸ ਦ ਵਨ ਥਿੰਗ ਯੂ ਮਿਸ ਦ ਮੋਸਟ ਅਬਾਊਟ ਦ ਪਿੰਡ ਗਰੋਇੰਗ ਅਪ ਇੱਕ ਤਾਂ ਮੈਂ ਸ਼ਾਮ ਨੂੰ ਨਾ ਜਦੋਂ ਠੰਡ ਹੁੰਦੀ ਸੀਗੀ ਸ਼ਾਮ ਨੂੰ ਮੈਂ ਸਾਡਾ ਛੋਟਾ ਜਿਹਾ ਪਿੰਡ ਸੀ ਉੱਥੇ ਅੱਡੇ 'ਤੇ ਜਾ ਕੇ ਮੈਂ ਆਂਡੇ ਖਾ ਕੇ ਆਉਂਦਾ ਹੁੰਦਾ ਸੀ ਸ਼ਾਮ ਨੂੰ ਜਦੋਂ ਠੰਡ ਹੁੰਦੀ ਸੀ ਅਤੇ ਮੈਨੂੰ ਯਾਦ ਹੈ 10 ਰੁਪਏ ਦੇ 4 ਆਂਡੇ ਮਿਲਦੇ ਸੀ 10 ਰੁਪੀਸ ਅਤੇ 4 ਆਂਡੇ ਅਤੇ ਹਰੀ ਚਟਨੀ ਮੈਂ ਉਹ ਬੜੀ ਮਿਸ ਕਰਦਾ ਅਤੇ ਇੱਕ ਮੈਂ ਉੱਥੇ 5 ਰੁਪਏ ਦੇ 2 ਕੁਲਚੇ ਛੋਲੇ ਮਿਲਦੇ ਸੀ ਉਹ ਬੜੇ ਮਿਸ ਕਰਦਾ ਮੈਂ ਹੁਣ ਚਾਹ ਕੇ ਵੀ ਉੱਥੇ ਜਾ ਕੇ ਮੈਂ ਉਹ ਕੁਲਚੇ ਛੋਲੇ ਖਾ ਨਹੀਂ ਸਕਦਾ ਸੋ
ਜਿਹੜੀ ਮੈਨੂੰ ਲੱਗਦਾ ਜਿਹੜੀ ਹੈਪੀਨੈਸ ਹੈ ਨਾ ਉਹ ਛੋਟੀਆਂ ਛੋਟੀਆਂ ਗੱਲਾਂ 'ਚ ਵੱਡੀਆਂ ਗੱਲਾਂ 'ਚ ਨਹੀਂ ਕੋਈ ਹੈਪੀਨੈਸ ਹੈਗੀ ਕਈ ਵਾਰੀ ਮੈਨੂੰ ਬੰਦੇ ਮਿਲਦੇ ਆ ਉਹ ਮੈਨੂੰ ਸ਼ੋਅ ਕਰਦੇ ਆ ਆਹ ਦੇਖ ਮੇਰੇ ਕੋਲ ਐਡੀ ਵੱਡੀ ਗੱਡੀ ਇਹਦੇ ਨਾਲ ਫੋਟੋ ਖਿੱਚਾਂ ਤੇਰੀ ਮੈਂ ਕਹਿੰਦਾ ਯਾਰ ਇਹ ਹੈਪੀਨੈਸ ਨਹੀਂ ਹੈਗੀ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਮੈਨੂੰ ਮੈਨੂੰ ਇਹਦੇ ਨਾਲ ਖੁਸ਼ੀ ਮਿਲੂਗੀ ਬਾਈ ਉਹਦੇ 'ਚ ਕੋਈ ਖੁਸ਼ੀ ਨਹੀਂ ਸਾਲੀ ਖੁਸ਼ੀ ਉਹੀ ਹੈ ਜਦੋਂ ਮੈਂ ਸਾਈਕਲ 'ਤੇ ਜਾਂਦਾ ਸੀ ਨਾ ਸਾਈਕਲ 'ਤੇ ਜਾ ਕੇ ਮੈਂ ਆਂਡੇ ਖਾ ਕੇ ਆਉਂਦਾ ਸੀ ਉਹਦੇ 'ਚ ਖੁਸ਼ੀ ਸੀ ਇਹਦੇ 'ਚ ਕੋਈ ਖੁਸ਼ੀ ਨਹੀਂ ਕਿ ਜੀ ਆ ਆਹ ਮੇਰੀਆਂ ਚਾਰ ਗੱਡੀਆਂ ਖੜੀਆਂ ਇਹਦੇ ਨਾਲ ਇੱਕ ਨਾਲ ਫੋਟੋ ਮੈਂ ਕਹਿੰਦਾ ਹੁੰਦਾ ਯਾਰ ਮੇਰੇ ਕੋਲ ਜਿਹੜੀ ਇੱਕ ਹੈ ਉਹੀ ਬਹੁਤ ਹੈ ਸੋ ਹੈਪੀਨੈਸ ਹੈ ਜਿਹੜੀ ਉਹ ਇਹਨਾਂ ਛੋਟੀਆਂ ਖੁਸ਼ੀਆਂ 'ਚ ਹੈ ਕੋਈ ਬਹੁਤ ਮੈਨੂੰ ਨਹੀਂ ਲੱਗਦਾ ਕੋਈ ਜਿਹਦੇ ਕੋਲ ਬਹੁਤ ਪੈਸਾ ਉਹ ਬੜਾ ਖੁਸ਼ ਹੈ ਅਤੇ ਮੈਨੂੰ ਇਹ ਲੱਗਦਾ ਕਿ ਜਿਹਦੇ ਕੋਲ ਸ਼ਾਇਦ ਕੋਈ ਪੈਸਾ ਨਹੀਂ ਉਹ ਜ਼ਿਆਦਾ ਖੁਸ਼ ਹੋਵੇ ਸੋ ਬਚਪਨ ਦੀਆਂ ਮੈਂ ਉਹ ਗੱਲਾਂ ਬੜੀਆਂ ਮਿਸ ਕਰਦਾ ਜਿਵੇਂ ਮੈਂ ਮੇਰੇ ਨਾਨਾ ਜੀ ਨੂੰ ਦਿਸਦਾ ਨਹੀਂ ਸੀਗਾ ਅਤੇ ਮੈਂ ਉਹਨਾਂ ਨੂੰ ਮੈਂ ਅਖਬਾਰ ਦੀ ਵੇਟ ਕਰਦਾ ਸੀ ਜਦੋਂ ਅਖਬਾਰ ਆਉਂਦਾ ਸੀ ਪਿੰਡ ਦੇ ਵਿੱਚ ਨਾ ਤਾਂ ਉਹ ਜਿਹੜਾ ਬੰਦਾ ਪਹਿਲੀ ਗੱਲ ਬੇਸਿਕਲੀ ਜਿਹੜਾ ਸਾਡੇ ਘਰ ਅਖਬਾਰ ਆਉਂਦਾ ਸੀ ਉਹ ਦੁਪਹਿਰੇ 2 ਵਜੇ ਆਉਂਦਾ ਸੀ ਇੰਨਾ ਪਿਛੜੇ ਹੋਏ ਪਿੰਡ ਨੇ ਸਾਡੇ ਹੈ ਨਾ ਦੁਪਹਿਰੇ 2 ਵਜੇ ਸਵੇਰ ਦਾ ਅਖਬਾਰ ਦੁਪਹਿਰੇ 2 ਵਜੇ ਉਹ ਅਖਬਾਰ ਦੇ ਨਾਲ 2 ਟੌਫੀਆਂ ਵੀ ਆਉਂਦੀਆਂ ਸੀ ਉਹ ਬੰਦਾ ਉਹਨੂੰ ਪਤਾ ਸੀ ਇਹਨਾਂ ਦੇ ਘਰ ਕੋਈ ਮੁੰਡਾ ਹੈ ਨਾ ਉਹ ਮੇਰੇ ਲਈ 2 ਟੌਫੀਆਂ ਵੀ ਰੱਖ ਜਾਂਦਾ ਸੀ ਮੈਂ ਉਹ ਟੌਫੀਆਂ ਖਾਣੀਆਂ ਦੇ ਨਾਲ ਮੈਂ ਅਖਬਾਰ ਪੜ੍ਹਨਾ ਅਤੇ ਹੁਣ ਤਾਂ ਆਪਾਂ ਨੂੰ ਨਾਲ ਦੀ ਨਾਲ ਜਿਹੜੀ ਵੀ ਕੋਈ ਗੱਲਬਾਤ ਹੁੰਦੀ ਆ ਅਮਰ ਵੀ ਮੈਨੂੰ ਨਾਲ ਦੀ ਨਾਲ ਹੀ ਸੈਂਡ ਕਰ ਦਿੰਦਾ ਉਦੋਂ ਇਹ ਚੀਜ਼ ਜਿਹੜੀ ਨਾ ਬਿਊਟੀਫੁੱਲ ਸੀ ਕਿ ਅਖਬਾਰ 'ਚ ਪੜ੍ਹਨਾ ਕੋਈ ਚੀਜ਼ ਫਿਰ ਅਖਬਾਰ 'ਚ ਗਜ਼ਲਾਂ ਆਉਂਦੀਆਂ ਸੀ ਚੁਟਕਲੇ ਆਉਂਦੇ ਸੀ ਉਹ ਪੜ੍ਹਦੇ ਸੀ ਅੱਜ ਕੱਲ੍ਹ ਤਾਂ ਆਪਾਂ ਇੰਨੀ ਕੁ ਕੌਮੇਡੀ ਹੋ ਗਈ ਯੂਟਿਊਬ ਦੇ ਉੱਤੇ ਇੰਨੀਆਂ ਵੀਡੀਓਜ਼ ਪਤਾ ਹੀ ਨਹੀਂ ਲੱਗਦਾ ਦਿਮਾਗ ਆਪਣਾ ਜਿਹੜਾ ਨਾ ਇੱਕ ਚੀਜ਼ ਆਈ ਨਾਲ ਹੀ ਦੂਜੀ ਨਾਲ ਹੀ ਦੂਜੀ ਨਾਲ ਹੀ ਯੂ ਨੋ ਉਦੋਂ ਸਪੈਨ ਯਾ ਰੀਲੀ ਲੋ ਐਂਟੀਸਪੇਸ਼ਨ ਮੈਨੂੰ ਲੱਗਦਾ ਮੁੱਕ ਗਿਆ ਜਿੱਦਾਂ ਤੁਸੀਂ ਕੋਈ ਚੀਜ਼ ਤੁਹਾਨੂੰ ਪਤਾ ਸੀ ਇੱਕ ਵਾਰ ਸਵੇਰ ਨੂੰ ਆਉਣੀ ਟੌਫੀ ਵੀ ਨਾਲ ਆਉਣੀ ਹੁਣ ਜੇ ਕੋਈ ਚੀਜ਼ ਚਾਹੀਦੀ ਯੂ ਪੁੱਲ ਇਟ ਅਪ ਔਨ ਯੂਰ ਫੋਨ ਯੂ ਗੈਟ ਇਟ ਰਾਈਟ ਐਗਜ਼ੈਕਟਲੀ ਪਰ ਮੈਨੂੰ ਲੱਗਦਾ ਜਿਹੜੀ ਆਪਣੀ ਜਨਰੇਸ਼ਨ ਹੈ ਮੈਨੂੰ ਲੱਗਦਾ ਤੁਸੀਂ ਸਾਰੇ ਮੇਰੇ ਵਰਗੇ ਹੋਵੋਗੇ ਆਪਣੀ ਜਿਹੜੀ ਜਨਰੇਸ਼ਨ ਹੈ ਇਹਨੇ ਸਾਰਾ ਕੁਝ ਦੇਖ ਲਿਆ ਆਪਾਂ ਉਹ ਟਾਈਮ ਵੀ ਦੇਖਿਆ ਜਦੋਂ VCR ਦੇ ਵਿੱਚ VHS ਕੈਸੇਟਸ ਆਉਂਦੀਆਂ ਸੀ ਹੁਣ ਆਪਾਂ ਉਹ ਵੀ ਟਾਈਮ ਦੇਖਿਆ ਹੁਣ ਨੈਟਫਲਿਕਸ ਵੀ ਆ ਗਿਆ ਸਾਰਾ ਕੁਝ ਆ ਗਿਆ ਆ ਵੀ ਸੀਗੇ ਰੈਕਡ ਜਿੱਦਾਂ ਪਿੱਛੇ ਸੋ ਹੁਣ ਜਿਹੜਾ ਚੇਂਜ ਆ ਉਹ ਹਰ 6 ਮਹੀਨੇ ਬਾਅਦ ਹੋ ਰਿਹਾ ਪਹਿਲਾਂ ਜਿਹੜਾ ਚੇਂਜ ਸੀ ਉਹ ਹਰ 10-10 ਸਾਲ ਬਾਅਦ ਹੁੰਦਾ ਸੀ ਸੋ ਬਟ ਠੀਕ ਹੈ ਇਹਨੂੰ ਵੀ ਅਕਸੈਪਟ ਕਰਨਾ ਚਾਹੀਦਾ ਆਈ ਥਿੰਕ this is also good inna badhiya ke si oh time we dekhe aa time we dekhe yeah we are lucky actually hun je aapa kise nu bacche nu kahe na ke yaar mere kol oh phone hunda si jidi incoming 16 rupaye di si ta oh believe nahi karnge you know jadon tape stuck ho jandi ohnu ghuma ke mudke set karke eh unna ne believe nahi karna unna ne tapes de vich hi believe nahi karna yes true so we are lucky actually absolutely ਆ ਜਿਹੜਾ ਤੁਹਾਡਾ ਨੇਮ ਆ ਮੈਂ ਇਹਨੂੰ ਬਹੁਤ ਪਸੰਦ ਕਰਦਾ ਸ਼ੈਰੀ ਮਾਨ ਇਹ ਸ਼ੈਰੀ ਕਿਹਨੇ ਤੁਹਾਨੂੰ ਦਿੱਤਾ ਸੀਗਾ ਨਾਮ ਮੇਰੀ ਟੀਚਰ ਹੁੰਦੀ ਸੀ ਇੱਕ ਇੰਗਲਿਸ਼ ਦੀ ਸੋ ਉਹਨੂੰ ਸ਼ੌਂਕ ਸੀਗਾ ਸਾਰੇ ਛੋਟੇ ਛੋਟੇ ਬੱਚਿਆਂ ਦੇ ਛੋਟੇ ਨਾਮ ਰੱਖਣ ਦਾ ਅਤੇ ਮੈਂ ਉਸ ਟਾਈਮ ਮੈਂ ਸ਼ਾਇਰੀ ਵੀ ਕਰਦਾ ਸੀ ਮੈਂ ਪੋਇਮਸ ਲਿਖਦਾ ਸੀ ਅਤੇ ਉਹਨੇ ਮੇਰਾ ਨਾਂ ਹੀ ਸ਼ੈਰੀ ਪਾਤਾ ਵੈਰੀ ਨਾਈਸ ਸੋ ਉਹ ਸਕੂਲ ਤੋਂ ਚੱਲਦਾ ਕਾਲਜ ਤੋਂ ਚੱਲਦਾ ਸਾਰੇ ਕਿਤੇ ਪਹੁੰਚ ਗਿਆ ਤਾਂ ਕਾਲਜ ਹੁਣ ਤੁਸੀਂ ਫਿਨਿਸ਼ ਕਰ ਲਿਆ ਸਿਵਲ ਇੰਜੀਨੀਅਰ ਬਣ ਗਏ ਤਾਂ ਤੁਹਾਡੀ ਮਿਊਜ਼ਿਕ ਕਰੀਅਰ ਫਿਰ ਕਿੱਦਾਂ ਸ਼ੁਰੂ ਹੋਈ ਸੀਗੀ ਇੱਕ ਬੰਦੇ ਨੇ ਮੈਨੂੰ ਮਿਹਣਾ ਮਾਰਿਆ ਮੈਂ ਉੱਥੇ ਪੰਜਾਬ ਦੇ ਵਿੱਚ ਨਾ ਉਦੋਂ ਟੈਲੈਂਟ ਹੰਟ ਜੇ ਚੱਲਦੇ ਹੁੰਦੇ ਸੀ ਕਿ ਜੀ ਭੇਜੋ ਸਾਨੂੰ ਆਪਣੀ ਆਵਾਜ਼ ਅਤੇ ਅਸੀਂ ਤੁਹਾਨੂੰ ਬਣਾਵਾਂਗੇ ਸਟਾਰ ਹੈ ਨਾ ਅਤੇ ਮੈਂ ਕਿਹਾ ਯਾਰ ਆਹ ਤਾਂ ਬੜਾ ਵਧੀਆ ਮੌਕਾ ਸੋ ਮੈਂ ਉੱਥੇ ਚਲਾ ਗਿਆ ਮੇਰਾ ਉੱਥੇ ਆਡੀਸ਼ਨ ਸੀਗਾ ਅਤੇ ਉਹ ਜਦੋਂ ਮੈਂ ਆਡੀਸ਼ਨ ਦੇਣ ਗਿਆ ਅਤੇ ਉਹ ਬੰਦਾ ਜਿਹੜਾ ਅੱਗੇ ਆਡੀਸ਼ਨ ਲੈ ਰਿਹਾ ਸੀ ਨਾ ਉਹ ਮੈਨੂੰ ਦੇਖਦੇ ਹੀ ਹੱਸਣ ਲੱਗ ਗਿਆ ਮੈਂ ਕਿਹਾ ਯਾਰ ਹਜੇ ਤਾਂ ਮੈਂ ਕੁਛ ਗਾਇਆ ਵੀ ਨਹੀਂ ਨਾ ਹੀ ਕੁਛ ਸੁਣਾਇਆ ਤੂੰ ਹੱਸੀ ਗਏ ਹੁੰਦਾ ਹੀ ਸੈਡ ਯਾਰ ਤੇਰੀ ਨਾ ਸ਼ਕਲ ਕੋਮੇਡੀਅਨਸ ਵਰਗੀ ਹੈ ਮੈਂ ਕਿਹਾ ਤੁਸੀਂ ਗਾਣਾ ਤਾਂ ਸੁਣੋ ਮੇਰਾ ਉਹਨੇ ਮੈਨੂੰ ਕਿਹਾ ਕਿ ਚੱਲ ਤੂੰ ਗਾਣਾ ਸੁਣਾ ਉਸ ਟਾਈਮ 'ਤੇ ਇੱਕ ਗਾਣਾ ਵਾਰਸ ਭਾਜੀ ਦਾ ਗਾਣਾ ਸੀਗਾ ਅੱਖੀਆਂ ਵਿੱਚ ਲਾਲੀ ਹੈ ਅਤੇ ਮੈਂ ਉਹ ਬੜੇ ਮਤਲਬ ਕੋਸ਼ਿਸ਼ ਦੇ ਨਾਲ ਉਹ ਗਾਣਾ ਸੁਣਾਇਆ ਅਤੇ ਹੀ ਸੈਡ ਮੈਂ ਕਿਹਾ ਸੀ ਤੂੰ ਸਿੰਗਰ ਨਹੀਂ ਬਣ ਸਕਦਾ ਤੇਰੀ ਸ਼ਕਲ ਹੀ ਕਹਿੰਦਾ ਭਗਵੰਤ ਮਾਨ ਵਰਗੀ ਤੂੰ ਤੂੰ ਸਿੰਗਰ ਨਹੀਂ ਬਣ ਸਕਦਾ ਤੂੰ ਕੋਮੇਡੀਅਨ ਬਣ ਸਕਦਾ ਤੂੰ ਕੋਮੇਡੀਅਨ ਬਣ ਜਾ ਮੈਂ ਬਾਹਰ ਆ ਕੇ ਇੱਕ ਵਾਰੀ ਦਾ ਸੋਚਿਆ ਮੈਂ ਕਿਹਾ ਯਾਰ ਐਡਾ ਵੱਡਾ ਬੰਦਾ ਕਹਿ ਰਿਹਾ ਸ਼ਾਇਦ ਸਹੀ ਕਹਿ ਰਿਹਾ ਹੋਵੇ ਮੈਂ ਕਿਹਾ ਨਹੀਂ ਯਾਰ ਮੈਂ ਸ਼ੁਰੂ ਤੋਂ ਸਿੰਗਿੰਗ ਕੀਤੀ ਹੈ ਮੈਂ ਸ਼ੁਰੂ ਤੋਂ
ਸਿੰਗਰ ਬਣਨਾ ਚਾਹਿਆ ਤਾਂ ਫਿਰ ਮੈਂ ਕੋਮੇਡੀਅਨ ਕਿਵੇਂ, ਮਤਲਬ ਕਿਸੇ ਦੇ ਕਹਿਣ 'ਤੇ ਕਿਵੇਂ? ਸੋ ਉਹਨੇ ਜਿਹੜਾ ਮੀਣਾ ਮਾਰਿਆ ਨਾ ਮੈਨੂੰ, ਮੈਂ ਕਿਹਾ ਫਿਰ ਹੁਣ ਇਹਨੂੰ ਸਿੰਗਰ ਬਣ ਕੇ ਦਿਖਾਊਂ। ਯਾ ਸੋ ਬਸ ਉਸ ਤੋਂ ਬਾਅਦ ਫਿਰ ਮੈਂ ਕਿਹਾ ਜੋ ਵੀ ਹੋ ਸਕਦਾ ਸੀ, ਥੋੜ੍ਹੇ ਕੁ ਮਹੀਨੇ ਮੈਂ ਸਿੰਗਰਸ ਦੇ ਪਿੱਛੇ ਗਾਉਣ ਵੀ, ਜਿੱਦਾਂ ਕੋਰਸ ਸਿੰਗਰ ਨਹੀਂ ਹੁੰਦਾ, ਬੈਕਅਪ ਸਿੰਗਰ, ਦੋ ਚਾਰ ਮਹੀਨੇ ਮੈਂ, ਬਿਕੋਜ਼ ਉਹ 400-500 ਰੁਪਇਆ ਦੇ ਦਿੰਦੇ ਸੀ ਇੱਕ ਸ਼ੋਅ ਦਾ, ਉਹ ਖਰਚਾ ਪਾਣੀ ਵਾਸਤੇ। ਦੋ ਤਿੰਨ ਆਫਟਰ 3 ਮੰਥਸ ਮੈਂ ਰੀਅਲਾਈਜ਼ ਕੀਤਾ, ਮੈਂ ਕਿਹਾ ਯਾਰ ਮੈਂ ਤਾਂ ਖੁਦ ਸਿੰਗਰ ਬਣਨਾ, ਮੈਂ ਤਾਂ ਪਿੱਛੇ ਗਾ ਰਿਹਾ। ਅਤੇ ਇੱਕ ਸਿੰਗਰ ਦਾ ਚੱਲ ਮੈਂ ਨਾਂ ਨਹੀਂ ਲੈਣਾ, ਪਰ ਮੈਂ ਉਹਦੇ ਵਾਂਗੂ ਸਾਊਂਡ ਕਰਨ ਲੱਗ ਗਿਆ ਸੀ, ਬਿਕੋਜ਼ 3 ਮਹੀਨੇ ਯਾਰ ਤੁਸੀਂ ਕਿਸੇ ਸਿੰਗਰ ਦੇ ਪਿੱਛੇ ਗਾ ਰਹੇ ਹੋ ਅਤੇ ਉਹਦੇ ਹੀ ਗਾਣੇ ਗਾ ਰਹੇ ਹੋ, ਤਾਂ ਫਿਰ ਤੁਸੀਂ ਉਹਦੇ ਵਾਂਗੂ ਸਾਊਂਡ ਕਰਨ ਲੱਗ ਜਾਂਦੇ ਹੋ। ਯੂਨੋ ਮਿਮਿਕਰੀ ਆਰਟਿਸਟ ਤਾਂ ਮੈਂ ਵੈਸੇ ਹੀ ਸੀਗਾ, ਸੋ ਮੈਂ ਉਹਦੇ ਵਾਂਗੂ ਸਾਊਂਡ ਕਰਨ ਲੱਗ ਗਿਆ। ਮੇਰੇ ਦੋਸਤ ਸਾਰੇ ਕਹਿਣ ਲੱਗ ਗਏ, ਕਹਿੰਦੇ ਯਾਰ ਤੂੰ ਉਹਦੇ ਵਾਂਗੂ ਸਾਊਂਡ ਕਰੀ ਜਾਂਦਾ। ਮੈਂ ਕਿਹਾ ਛੱਡੋ, ਮੈਂ ਛੱਡਤਾ ਉਹ ਕੰਮ, ਮੈਂ ਕਿਹਾ ਹੁਣ ਆਪਾਂ ਆਪ ਹੀ ਕਰਾਂਗੇ ਜੋ ਕੁਛ ਕਰਾਂਗੇ, ਹੈ ਨਾ। ਸੋ ਕਰਦੇ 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 ਆਈਡੀਆਜ਼ ਆਉਂਦੇ ਗਏ, ਐਗਜ਼ੀਕਿਊਟ ਕਰਦੇ ਗਏ, ਇੱਕ ਅੱਧਾ ਹੀ ਜਿਹੜਾ ਤੀਰ ਹੁੰਦਾ ਜਿਹੜਾ ਸਹੀ ਚੱਲਣਾ ਚਾਹੀਦਾ, ਅਤੇ ਬਸ ਉਹ ਚੱਲ ਗਿਆ। That was 2010 ਵਿੱਚ ਯਾਰ ਅਨਮੁੱਲੇ, right? Yeah, yeah, yeah. ਉਹ ਤੋਂ ਪਹਿਲਾਂ ਵੀ ਤੁਹਾਡੇ, ਤੁਸੀਂ ਕਹਿੰਦੇ ਸੀ ਦੋ ਕੁ ਗਾਣੇ ਸੀਗੇ ਤੁਸੀਂ ਇਹਦਾ ਮੋਬਾਈਲ 'ਤੇ ਪਾਏ ਸੀਗੇ, ਕਿਸੇ ਹੋਰ ਨੇ ਗਾ ਲਏ? ਉਹ ਯਾ, ਉਹ ਕਿਸੇ ਨੇ ਚੋਰੀ ਕਰਕੇ ਗਾ ਲਏ ਸੀ। ਤਾਂ ਉਹ ਜਿੱਦਾਂ ਦੇ ਫੇਮਸ ਸੌਂਗਸ ਨਾ, ਆਈ ਥਿੰਕ ਜਿਹਨੇ ਚੋਰੀ ਕਰਕੇ ਗਾਏ ਸੀ ਉਹਦੇ ਲਈ ਤਾਂ ਵਿਚਾਰੇ ਲਈ ਫੇਮਸ ਨਹੀਂ ਹੋਏ, ਬਾਅਦ 'ਚ ਮੈਨੂੰ ਹੀ ਦੁਬਾਰਾ ਗਾਉਣੇ ਪਏ। ਠੀਕ ਹੈ, ਤਾਂ ਫਿਰ ਤੁਹਾਡਾ ਤਾਂ ਓਪਰਚੁਨਿਟੀ ਆ ਗਿਆ ਸੀਗਾ ਯਾਰ ਅਨਮੁੱਲੇ ਨਾਲ, ਹੈ ਨਾ। ਯਾ ਐਗਜ਼ੈਕਟਲੀ। ਹਾਊ ਡਿਡ ਦੈਟ ਸੌਂਗ ਕਮ ਅਬਾਊਟ, ਹੂ ਵੇਅਰ ਦ ਆਈਡੀਆ ਕਮ ਫਰੋਮ, ਕਿੱਦਾਂ ਰਿਕਾਰਡ ਕੀਤਾ ਸੀਗਾ? ਮੇਰੇ ਲਈ ਬੜਾ ਬੜਾ ਇਮੋਸ਼ਨਲ ਸੀਗਾ ਇਹ ਗਾਣਾ ਰਿਕਾਰਡ ਕਰਨਾ, ਬਿਕੋਜ਼ ਜਦੋਂ ਤੁਸੀਂ ਕਾਲਜ ਦੇ ਵਿੱਚ ਹੁੰਦੇ ਹੋ, ਮੈਂ 2001 ਦੇ ਵਿੱਚ ਕਾਲਜ ਜੁਆਇਨ ਕੀਤਾ ਅਤੇ 2006-07 'ਚ ਅਸੀਂ ਸਾਰੇ ਦੋਸਤ ਅਲੱਗ ਹੋ ਗਏ, ਕੋਈ ਕਿਤੇ ਚਲਾ ਗਿਆ, ਕੋਈ ਕਿਤੇ ਚਲਾ ਗਿਆ, ਹੈ ਨਾ। ਅਤੇ ਕਾਲਜ ਦੇ ਟਾਈਮ 'ਤੇ ਉਹ ਸਾਰੇ ਕਹਿੰਦੇ ਸੀ ਯਾਰ ਸ਼ੈਰੀ ਕਿਤੇ ਨਾ ਕਿਤੇ ਜਾਊਗਾ, ਸ਼ੈਰੀ ਪਹੁੰਚੂਗਾ ਕਿਤੇ, ਸ਼ੈਰੀ ਮਾਨ ਇੱਕ, ਉਹ ਆਪਣੇ ਰਿਸ਼ਤੇਦਾਰਾਂ ਨੂੰ ਦੱਸਦੇ ਸੀ ਯਾਰ ਸ਼ੈਰੀ ਮਾਨ ਇੱਕ ਮੁੰਡਾ ਸਾਡਾ ਦੋਸਤ ਆ, ਉਹਦਾ ਨਾਂ ਯਾਦ ਕਰ ਲਓ, ਉਹ ਇੱਕ ਦਿਨ ਕਿਤੇ ਪਹੁੰਚੂਗਾ, ਹੈ ਨਾ। ਸੋ ਜਦੋਂ 2010 ਤੱਕ ਆ ਕੇ ਮੈਨੂੰ ਇਹ ਹੋਣ ਲੱਗਾ, ਮੈਂ ਕਿਹਾ ਯਾਰ ਕੁਛ ਬਣ ਨਹੀਂ ਰਿਹਾ, ਕੁਛ ਹੋਣਾ ਨਹੀਂ, ਕੁਛ ਹੋਣਾ ਨਹੀਂ, ਹੈ ਨਾ। ਤਾਂ ਉਹ ਸਾਲੇ ਮੈਨੂੰ ਬਾਹਰੋਂ ਫੋਨ ਕਰਕੇ ਕਹਿੰਦੇ ਸੀ ਸਾਲਾ ਅਸੀਂ ਪੈਸੇ ਭੇਜ ਦਿੰਦੇ ਹਾਂ, ਤੂੰ ਕਰ, ਤੂੰ ਗਾਣਾ ਤਾਂ ਕਰ। ਮੈਂ ਕਿਹਾ ਯਾਰ ਕਿਸੇ ਦੇ ਪੈਸੇ ਲਵਾ ਕੇ ਨਹੀਂ ਕਰਨਾ, ਜੇ ਕਰਨਾ ਤਾਂ ਆਪ ਕਰਨਾ। ਸੋ ਉਹਨਾਂ ਨੇ ਮੈਨੂੰ ਇੱਕ ਆਈਡੀਆ ਦਿੱਤਾ, ਕਹਿੰਦੇ ਚੱਲ ਤੂੰ ਐਲਬਮ ਨਹੀਂ ਕਰਨੀ, ਬਿਕੋਜ਼ ਉਦੋਂ ਐਲਬਮ ਦਾ ਯੂਨੋ ਟਾਈਮ ਹੁੰਦਾ ਸੀ, ਕਹਿੰਦੇ ਤੂੰ ਐਲਬਮ ਨਹੀਂ ਕਰਨੀ, ਇੱਕ ਗਾਣਾ ਹੀ ਕਰਦੇ ਸਾਡੇ ਵਾਸਤੇ, ਅਸੀਂ ਤਾਂ ਸੁਣ ਲਾਂਗੇ। ਮੈਂ ਕਿਹਾ ਯਾਰ ਗਾਣਾ ਕਰਾਂ ਕਿੱਥੇ? ਫਿਰ ਮੇਰਾ ਇੱਕ ਦੋਸਤ ਸੀਗਾ ਆਸਟ੍ਰੇਲੀਆ ਤੋਂ, ਉਹ ਕਹਿੰਦਾ ਇੱਕ ਨਵੀਂ ਚੀਜ਼ ਆਈ ਹੈ। ਮੈਂ ਕਿਹਾ ਕੀ? ਕਹਿੰਦਾ ਕਾਪੀ ਲਿਆ ਲਿਖ, ਮਗਰ ਲਿਖ ਲੈਂਦੇ ਹਾਂ। ਕਹਿੰਦਾ YOUTUBE.COM। ਮੈਂ ਕਿਹਾ ਕੀ ਹੈ? ਕਹਿੰਦਾ ਇਹ, ਕਹਿੰਦਾ ਇੱਕ ਨਵੀਂ ਵੈਬਸਾਈਟ ਹੈ, ਕਹਿੰਦਾ ਇਹਦੇ 'ਤੇ ਨਾ ਗਾਣਾ ਪਾ ਅਤੇ ਕਹਿੰਦਾ ਸਾਡੇ ਤੱਕ ਆਜੂ। ਮੈਂ ਕਦੇ ਸੁਣਿਆ ਨਹੀਂ ਸੀ ਇੱਦਾਂ ਦਾ ਕੁਛ ਵੀ, ਇਹ ਸਾਲਾ ਆਹ ਵੀ ਕੁਛ ਹੁੰਦਾ। ਮੈਂ ਕਿਹਾ ਯਾਰ ਗੱਲ ਸੁਣ, ਮਜ਼ਾਕ ਨਾ ਕਰ, ਬਿਕੋਜ਼ ਉਦੋਂ ਸਿਰਫ ਇਨਫਰਾਰੈੱਡ ਵਾਲੇ ਫੋਨ ਹੁੰਦੇ ਸੀ, ਇਨਫਰਾਰੈੱਡ ਨਾਟ ਬਲੂਟੁੱਥ, ਇਨਫਰਾਰੈੱਡ, ਕਿ ਉਹ ਫੋਨ ਨੂੰ ਫੋਨ ਨਾਲ ਲਾ ਕੇ ਨਾ ਗਾਣਾ। ਸੋ ਉਹ ਕਹਿੰਦਾ ਤੂੰ ਮੇਰਾ ਯਕੀਨ ਕਰ, ਇਹ ਵੈਬਸਾਈਟ 'ਤੇ ਜਾ ਕੇ ਗਾਣਾ ਬਣਾ ਕੇ ਅਪਲੋਡ ਕਰ ਦੇ। ਸੋ ਮੈਂ ਪਹਿਲਾਂ ਤਾਂ ਗਿਆ ਇੱਕ, ਇੱਥੇ ਸਾਈਬਰ ਕੈਫੇ ਹੁੰਦਾ ਸੀਗਾ ਸਿਫੀ ਕਰਕੇ, ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ ਯਾਰ ਆਹ ਮੈਨੂੰ ਆਹ ਖੋਲ੍ਹ ਕੇ ਦਈ, ਆਹ ਕੀ ਆ? ਕਹਿੰਦਾ ਭਾਜੀ ਇਹ ਤਾਂ ਕੋਈ ਨਵੀਂ ਚੀਜ਼ ਹੀ ਲੱਗਦੀ। ਇਹ ਮੈਂ ਗੱਲ ਕਰ ਰਿਹਾ 2009 ਦੀ, ਬਿਕੋਜ਼ ਇੰਡੀਆ ਦੇ ਵਿੱਚ ਤਾਂ ਹਲੇ ਨਵਾਂ ਨਵਾਂ ਚੱਲਿਆ ਸੀ। ਸੋ ਉਹਨੇ ਖੋਲ੍ਹਿਆ, ਕਹਿੰਦਾ ਅੱਛਾ ਅੱਛਾ ਇਹ ਨਾ, ਕਹਿੰਦਾ ਇਹਦੇ 'ਤੇ ਇੰਗਲਿਸ਼ ਗਾਣੇ ਆਉਂਦੇ ਆ, ਬਟ ਕਹਿੰਦਾ ਕਦੇ ਚਲਾਈ ਨਹੀਂ। ਮੈਂ ਕਿਹਾ ਯਾਰ ਇਹਦੇ 'ਤੇ ਅਪਲੋਡ ਉਹ ਕਹਿੰਦਾ ਸੀ ਕਰਨਾ, ਮੈਂ ਪੂਰੀ ਕਾਪੀ 'ਤੇ ਲਿਖਿਆ ਸੀ ਜੋ ਵੀ, ਹੈ ਨਾ, ਪ੍ਰੋਸੀਜਰ। ਅਤੇ ਉਹ ਕਹਿੰਦਾ ਠੀਕ ਹੈ ਭਾਅ ਜੀ ਤੁਸੀਂ ਗਾਣਾ ਲਿਆਇਓ, ਅਸੀਂ ਕਰ ਦਾਂਗੇ। ਸੋ ਅਸੀਂ ਇੱਕ ਗਾਣਾ ਬਣਾ ਕੇ ਫੋਟੋਆਂ ਇਕੱਠੀਆਂ ਕੀਤੀਆਂ ਸਾਰੇ ਦੋਸਤਾਂ ਮਿੱਤਰਾਂ ਦੀਆਂ। ਉਸ ਟਾਈਮ 'ਤੇ ਫੇਸਬੁੱਕ ਵੀ ਨਹੀਂ ਸੀ, ਉਸ ਟਾਈਮ 'ਤੇ ਔਰਕਟ ਹੁੰਦਾ ਸੀ, ਔਰਕਟ। ਔਰਕਟ ਦੇ ਉੱਤੋਂ ਮੈਂ ਫੋਟੋਆਂ, ਲਾਈਕ ਸਾਨੂੰ 3-4 ਮਹੀਨੇ ਤਿੰਨ ਚਾਰ ਦਿਨ ਲੱਗੇ ਫੋਟੋਆਂ ਇਕੱਠੇ ਕਰਦੇ ਕਰਦੇ। ਚਲਾ ਉਹ ਮੈਨੂੰ ਕਹਿੰਦਾ ਭਾਅ ਜੀ 200-300 ਫੋਟੋਆਂ ਲਿਆਇਓ, ਫਿਰ ਤੁਹਾਡੀ ਵੀਡੀਓ ਬਣਨੀ। ਸੋ ਮੈਂ, ਅਸੀਂ ਉਹ ਫੋਟੋਆਂ ਇਕੱਠੀਆਂ ਕੀਤੀਆਂ ਅਤੇ ਕਰਕੇ ਅਸੀਂ
ਲੈ ਗਏ ਤੇ ਉਹਨੇ ਸਲਾਈਡ ਸ਼ੋ ਜਿਹਾ ਬਣਾ ਕੇ ਲਾਤਾ ਕਹਿੰਦਾ ਆਹ ਲਓ ਕਹਿੰਦਾ ਹੁਣ ਆਹ ਲਿਖ ਲਓ ਕਹਿੰਦਾ ਇਹਦੇ 'ਤੇ ਤੁਹਾਡਾ ਗਾਣਾ ਸੋ ਉਹਨੇ ਜਿਹੜਾ ਲਿੰਕ ਸੀ ਉਹ ਮੈਨੂੰ ਲਿਖਾ ਤਾ ਕਾਪੀ ਦੇ ਉੱਤੇ ਉਦੋਂ ਬਾਅਦ ਮੈਂ ਘਰ ਜਾ ਕੇ ਸੌਂ ਗਿਆ ਬੀਅਰ ਬੂਰ ਪੀ ਕੇ ਸੌਂ ਗਏ ਅਸੀਂ ਸਵੇਰੇ ਅਗਲੇ ਦਿਨ ਉੱਠੇ ਫੋਨ 'ਤੇ 4 ਮਿਸ ਕਾਲਸ ਮੈਂ ਕਿਹਾ ਛੱਡ ਯਾਰ ਦੂਜੇ ਦਿਨ 4 ਦੀਆਂ 8 ਮਿਸ ਕਾਲਸ ਫਿਰ 12 ਮਿਸ ਕਾਲਸ ਫਿਰ ਮੈਂ ਉਦੋਂ ਯਕੀਨ ਜਿਹਾ ਕੀਤਾ ਜਦੋਂ ਇੱਕ ਦਿਨ 100 ਮਿਸ ਕਾਲਾਂ ਹੋ ਗਈਆਂ ਮੈਂ ਕਿਹਾ ਯਾਰ ਕੀ ਚੱਕਰ ਹੈ ਵੀ ਸਾਰੇ ਬੰਦੇ ਰਾਤੀ ਕਾਲ ਕਰਦੇ ਬਿਕੋਜ਼ ਸਾਰੇ ਬਾਹਰ ਬੈਠੇ ਸੀ ਹੈਨਾ ਕੈਨੇਡਾ ਆਸਟ੍ਰੇਲੀਆ ਇੰਡੀਆ ਕਿਸੇ ਨੂੰ ਨਹੀਂ ਸੀ ਪਤਾ ਕਿ ਕੋਈ ਗਾਣਾ ਆਇਆ ਮੈਂ ਕਿਹਾ ਰਾਤੀ ਕਾਲਾਂ ਆਉਂਦੀਆਂ ਦਿਨੇ ਕੋਈ ਕਾਲ ਨਹੀਂ ਆਉਂਦੀ ਪਤਾ ਨਹੀਂ ਕਿੱਥੋਂ ਆਉਂਦੀਆਂ ਫਿਰ ਮੈਂ ਇੱਕ ਦਿਨ ਰਾਤੀ ਜਾ ਕੇ ਮੈਂ ਕਿਹਾ ਹਾਂ ਯਾਰ 10 ਕਾਲਾਂ ਕਰੀ ਜਾਂਦਾ ਉਹ ਕਹਿੰਦਾ ਯਾਰ ਤੇਰਾ ਗਾਣਾ ਇੱਥੇ ਸਾਰੇ ਕਿਤੇ ਚੱਲ ਮੈਂ ਕਿਹਾ ਨਹੀਂ ਯਾਰ ਹੋ ਨਹੀਂ ਸਕਦਾ ਮੈਂ ਕਿਹਾ ਪਰ ਚੱਲ ਕਿੱਥੇ ਰਿਹਾ ਟੀ ਵੀ 'ਤੇ ਨਹੀਂ ਚੱਲ ਰਿਹਾ ਰੇਡੀਓ 'ਤੇ ਨਹੀਂ ਚੱਲ ਰਿਹਾ ਕਹਿੰਦਾ ਭਾਅ ਜੀ ਯੂਟਿਊਬ 'ਤੇ ਚੱਲ ਰਿਹਾ ਯੂਟਿਊਬ 'ਤੇ ਸੋ ਮੇਰੇ ਲਈ ਉਹ ਨਵੀਂ ਗੱਲ ਸੀ ਯੂਟਿਊਬ ਬਾਅਦ 'ਚ ਤਾਂ ਚਲੋ ਲੋਕਾਂ ਨੂੰ ਪੂਰਾ ਯਕੀਨ ਹੋ ਗਿਆ ਸੋ ਮੈਂ ਆਪਣੇ ਘਰਦਿਆਂ ਨੂੰ ਦੱਸਿਆ ਮੇਰੇ ਫਾਦਰ ਕਹਿੰਦੇ ਯਾਰ ਜੋਬ 'ਤੇ ਨਹੀਂ ਜਾਣਾ ਮੈਂ ਕਿਹਾ ਜੀ ਹੁਣ ਲੋੜ ਨਹੀਂ ਜਾਣ ਦੀ ਯੂਟਿਊਬ ਆ ਗਿਆ ਕਹਿੰਦੇ ਮਤਲਬ ਕੀ ਤੇਰਾ ਵੀ ਲੋੜ ਕਿਉਂ ਨਹੀਂ ਜਾਣ ਦੀ ਮੈਂ ਕਿਹਾ ਜੀ ਬਸ ਕੰਮ ਬਣ ਗਿਆ ਆਪਣਾ ਕਹਿੰਦੇ ਕਿੱਥੇ ਬਣ ਗਿਆ ਮੈਂ ਕਿਹਾ ਜੀ ਯੂਟਿਊਬ 'ਤੇ ਹੁਣ ਪੇਰੈਂਟਸ ਨੂੰ ਸਮਝਾਉਣਾ ਬੜਾ ਮੁਸ਼ਕਲ ਸੀ ਕਿ ਯੂਟਿਊਬ ਹੁਣ ਯੂਟਿਊਬ ਕੀ ਹੈ ਮੈਂ ਕਿਹਾ ਜੀ ਇਹ ਵੈਬਸਾਈਟ ਹੈ ਇਹ ਕਿੱਥੇ ਹੁੰਦੀ ਹੈ ਇਹ ਜੀ ਇੰਟਰਨੈਟ 'ਤੇ ਇੰਟਰਨੈਟ ਕੀ ਹੈ ਮੈਂ ਕਿਹਾ ਜੀ ਮੇਰਾ ਗਾਣਾ ਆਇਆ ਡੈਡੀ ਕਹਿੰਦੇ ਯਾਰ ਨਾ ਤਾਂ ਤੇਰਾ ਗਾਣਾ ਲਿਸ਼ਕਾਰੇ 'ਚ ਸੁਣਿਆ ਨਾ ਦੂਰਦਰਸ਼ਨ 'ਤੇ ਆਇਆ ਨਾ ਕਿਸੇ ਰੇਡੀਓ 'ਤੇ ਕਿੱਥੇ ਆਇਆ ਤੇਰਾ ਗਾਣਾ ਸੋ ਮੈਨੂੰ ਬੜਾ 2-3 ਦਿਨ ਲੱਗੇ ਸਮਝਾਉਣ ਲਈ ਕਿ ਇਹ ਇੰਟਰਨੈਟ ਹੁੰਦਾ ਇੰਟਰਨੈਟ ਦੇ ਉੱਤੇ ਯੂਟਿਊਬ ਹੁੰਦੀ ਹੈ ਯੂਟਿਊਬ ਦੇ ਉੱਤੇ ਵੀ ਗਾਣਾ ਹੁੰਦਾ ਹੈ ਨਾ ਸੋ ਮੇਰੇ ਘਰ ਉਸ ਟਾਈਮ 'ਤੇ ਨੈੱਟ ਛੱਡੋ ਕੰਪਿਊਟਰ ਵੀ ਹੈ ਨਹੀਂ ਸੀ ਸੋ ਮੈਂ ਇੱਕ ਦੋਸਤ ਨੂੰ ਫੋਨ ਕੀਤਾ ਘਰੋਂ ਲੈਂਡਲਾਈਨ ਮੈਂ ਕਿਹਾ ਅਸੀਂ ਤੇਰੇ ਘਰ ਆ ਰਹੇ ਹਾਂ ਗਾਣਾ ਸੁਣਾਉਣਾ ਘਰਦਿਆਂ ਨੂੰ ਅਤੇ ਘਰ ਦੇ ਬੜੇ ਹੈਰਾਨ ਉਹਨੇ ਕੰਪਿਊਟਰ 'ਤੇ ਡਾਇਲ ਅਪ ਕਨੈਕਸ਼ਨ ਬਣਾ ਕੇ ਨਾ ਮੇਰਾ ਗਾਣਾ ਸੁਣਾਇਆ ਪਹਿਲਾਂ ਤਾਂ ਉਹ ਅਪਲੋਡ ਹੀ ਨਾ ਹੋਵੇ ਮਤਲਬ ਇੰਨਾ ਸਲੋ ਨੈੱਟ ਸੀ ਅਤੇ ਮੇਰਾ ਬਾਪੂ ਗਾਲਾਂ ਕੱਢਣ ਲੱਗਾ ਕਹਿੰਦਾ ਉਈ ਉਈ ਐਵੇਂ ਜਦੋਂ ਗਾਣਾ ਚੱਲਿਆ ਸੁਣ ਸੁਣ ਕੇ ਕਹਿੰਦੇ ਤੇਰੀ ਫੋਟੋ ਤਾਂ ਆਉਂਦੀ ਨਹੀਂ ਵਿੱਚ ਤੇਰਾ ਗਾਣਾ ਕਿਵੇਂ ਹੋਇਆ ਇਹ ਕਿਉਂਕਿ ਉਹਨਾਂ ਨੇ ਮੈਨੂੰ ਕਦੇ ਸੁਣਿਆ ਹੀ ਨਹੀਂ ਸੀ ਹੈ ਨਾ ਮੈਂ ਕਿਹਾ ਚਲੋ ਛੱਡੋ ਯਾਰ ਬਾਪੂ ਮੈਂ ਕਿਹਾ ਹੁਣ ਤੁਸੀਂ ਦੇਖਿਓ ਥੋੜ੍ਹੇ ਟਾਈਮ ਬਾਅਦ ਹੈ ਨਾ ਉਸ ਤੋਂ ਬਾਅਦ ਤਾਂ ਫਿਰ ਸਾਰਿਆਂ ਦੇ ਯੂਨੋ ਸਾਰੀਆਂ ਕੰਪਨੀਆਂ ਆ ਗਈਆਂ ਪਿੱਛੇ ਐਂਡ ਸਾਰਾ ਕੁਛ ਮਤਲਬ ਇਟ ਵਾਜ਼ ਲਾਈਕ ਵੀ ਬੰਦਾ ਰਾਤ ਨੂੰ ਸੁੱਤਾ ਅਤੇ ਸਵੇਰੇ ਉੱਠਦੇ ਸਾ ਮੈਂ ਤਾਂ ਇਹਨੂੰ ਮਿਲਿਆ ਵੀ ਨਹੀਂ ਇਹਨੇ ਮਿਊਜ਼ਿਕ ਕਿੱਦਾਂ ਪਾਤਾ ਕਹਿੰਦਾ ਭਾਅ ਜੀ ਅੱਜ ਕੱਲ੍ਹ ਪੈ ਜਾਂਦਾ ਕੰਪਿਊਟਰ ਦੇ ਨਾਲ ਮੈਂ ਵਾਹ ਯਾਰ ਮੈਂ ਕਿਹਾ ਇਹ ਬੰਦੇ ਦਾ ਕੰਟੈਕਟ ਦੇ ਉਹਨੇ ਮੈਨੂੰ ਯਾਹੂ ਮੇਲ ਦਿੱਤੀ ਨਿੱਕ ਤਾਂ ਮੂੰਹ ਦੀ ਕਹਿੰਦਾ ਭਾਅ ਜੀ ਇਹ 'ਤੇ ਕੰਟੈਕਟ ਕਰ ਲਓ ਉਦੋਂ ਵਟਸਐਪ ਥੋੜ੍ਹੀ ਹੁੰਦਾ ਸੀ ਸਿੱਧਾ ਯਾਹੂ ਮੇਲ 'ਤੇ ਹੈ ਨਾ ਜਾ ਕੇ ਉਹਨੂੰ ਵੈਰੀ ਗੁੱਡ ਜੇ ਵੋ ਸੋ ਫਿਰ ਉਹਦੇ ਨਾਲ ਕੰਟੈਕਟ ਇੱਦਾਂ ਹੋਇਆ ਵੀ ਉਹਨੂੰ ਮੈਂ ਜਦੋਂ ਮੈਸੇਜ ਕੀਤਾ ਮੈਂ ਕਿਹਾ ਸੀ ਯਾਰ ਇੱਕ ਗਾਣਾ ਬਣਾ ਰਿਹਾ ਯਾਰ ਅਨਮੁੱਲੇ ਜੇ ਤੂੰ ਉਹਦਾ ਮਿਊਜ਼ਿਕ ਕਰਨਾ ਤਾਂ ਅਤੇ ਐਂਡ ਹੀ ਸੈਡ ਪਹਿਲਾਂ ਉਹਨੇ 2-3 ਦਿਨ ਜਵਾਬ ਨਹੀਂ ਦਿੱਤਾ ਮੈਂ ਕਿਹਾ ਸ਼ਾਇਦ ਬੰਦਾ ਇੰਟਰਸਟਿਡ ਨਹੀਂ ਹੋਣਾ ਬਾਅਦ 'ਚ ਉਹਦਾ ਜਵਾਬ ਆਇਆ ਕਹਿੰਦਾ ਭਾਅ ਜੀ ਮੈਂ ਇੰਡੀਆ ਆ ਗਿਆ ਸੋ ਮੈਨੂੰ ਲੱਗਿਆ ਮੈਂ ਕਿਹਾ ਰੱਬ ਦੀ ਇੱਕ ਯੂਨੋ ਪਲੈਨਿੰਗ ਆ ਬਿਕੋਜ਼ ਉੱਥੇ ਹੁੰਦਾ ਤਾਂ ਸ਼ਾਇਦ ਸੋ ਉਹ ਕਹਿੰਦਾ ਮੈਂ ਇੰਡੀਆ ਆ ਗਿਆ ਇੱਥੇ ਆ ਕੇ ਮੈਨੂੰ ਮਿਲੋ ਸੋ ਮੈਂ ਉਹਨੂੰ ਮਿਲਿਆ ਗਾਣਾ ਬਣਾਇਆ ਨਹੀਂ ਅਸੀਂ ਬਸ ਜਾ ਕੇ ਸਟੂਡੀਓ ਦੇ ਵਿੱਚ ਰਿਕਾਰਡ ਕੀਤਾ ਫਿਰ ਤੂੰ ਵੀ ਰਿਕਾਰਡ ਕੀਤੀ ਨਿੱਕ ਨੇ ਫਿਰ ਜੋ ਵੀ ਕੁਛ ਉਹਨੇ ਰਿਕਾਰਡ ਕਰਨਾ ਉਹਦਾ ਨਿੱਕ ਨੇਮ ਹੈ ਰਾਈਟ ਤੂੰ ਵੀ ਬੋਏ ਦੈਟਸ ਇਟ ਆਈ ਰਿਮੈਂਬਰ ਦ ਫਰਸਟ ਟਾਈਮ ਆਈ ਐਵਰ ਹਰਡ ਯਾਰ ਅਨਮੁੱਲੇ ਵਾਸ ਅਬਾਊਟ 10 ਇਅਰਸ ਅਗੋ ਲਾਈਕ ਮੀ ਐਂਡ ਮਾਈ ਬੰਚ ਮਾਈ ਫਰੈਂਡਸ ਵੀ ਜਸਟ ਚਿਲਿੰਗ ਡਰਿੰਕਿੰਗ ਸੈਸ਼ਨ ਐਂਡ ਸਮਬਡੀ ਗੋਸ ਯੋ ਦੇਰ ਇਜ਼ ਅ ਨਿਊ ਸੰਗ ਆਊਟ ਐਂਡ ਆਮ ਲਾਈਕ ਓਕੇ ਵਾਟਐਵਰ ਦੇ ਪਲੇਡ ਐਂਡ ਦੇ ਰਿਮੈਂਬਰ ਇਟਸ ਆਲ ਦ ਵੀਡੀਓ ਜਿਹੜੇ ਤੁਸੀਂ ਗੱਲਾਂ ਕਰਦੇ ਸੀ ਦ ਪਿਕਚਰਸ ਯੂ ਪੁਟ ਦੇਰ ਇਜ਼ ਅ ਪਿਕਚਰ ਆਫ ਨਿੱਕ ਪਲੇਇੰਗ ਦ ਤੁੰਬੀ ਇਨ ਦ ਸਟੂਡੀਓ ਯਾ ਜਸਟ ਦ ਵਨ ਪਿਕਚਰ ਫਨੀ ਥਿੰਗ ਹੋਰ ਦੱਸਦਾ ਪਤਾ ਕੀ ਹੋਇਆ ਮੈਂ ਜਿੱਥੇ ਜੋਬ ਕਰਦਾ ਸੀ ਨਾ ਅਤੇ ਮੈਂ ਜੋਬ ਮੇਰੀ 4th ਫਲੋਰ 'ਤੇ ਜੋਬ ਸੀ ਮੈਂ ਸ਼ਾਮ ਨੂੰ ਜਦੋਂ ਮੈਂ ਜੋਬ ਤੋਂ ਆਫ ਹੋ ਕੇ ਥੱਲੇ ਆਇਆ ਅਤੇ
ਥੱਲੇ ਇੱਕ ਬੈਂਕ ਹੁੰਦਾ ਸੀ, ਬੈਂਕ ਦੇ ਬਾਹਰ ਇੱਕ ਉਹ ਬੈਠਾ ਸੀਗਾ, ਗਾਰਡ ਬੈਠਾ ਸੀ, ਅਤੇ ਉਹਨੇ ਕੰਨ ਦੇ ਉੱਤੇ ਫੋਨ ਲਾ ਕੇ ਅਤੇ ਗਾਣਾ ਸੁਣੀ ਜਾਂਦਾ ਸੀ ਯਾਰਨ ਮੁੱਲੇ, ਅਤੇ ਮੈਂ ਬੜਾ ਖੁਸ਼ ਹੋਇਆ, ਮੈਂ ਉਹਨੂੰ ਬੁਲਾ ਕੇ ਮੈਂ ਕਿਹਾ ਤੈਨੂੰ ਪਤਾ ਹੈ ਕਿਹਦਾ ਗਾਣਾ, ਕਹਿੰਦਾ ਹਾਂਜੀ ਭਾਅ ਜੀ ਇਹ ਕਨੇਡਾ ਦਾ ਬੰਦਾ, ਮੈਂ ਕਿਹਾ ਸਾਲਾ ਮੇਰਾ ਗਾਣਾ, ਕਹਿੰਦਾ ਯਾਰ ਤੇਰਾ ਕਿੱਥੇ, ਤੂੰ ਕਹਿੰਦਾ ਉੱਤੇ ਜੋਬ ਕਰਦਾ ਸਾਰਾ ਦਿਨ ਤਾਂ ਤੂੰ ਉੱਤੇ ਟੰਗਿਆ ਰਹਿੰਦਾ, ਕਹਿੰਦਾ ਤੇਰਾ ਗਾਣਾ ਕਿਵੇਂ ਹੋਇਆ, ਉਹ ਮੈਂ ਕਿਹਾ ਮੇਰਾ ਹੀ ਆ ਕੰਪਿਊਟਰ ਦੇ ਥਰੂ ਕੀਤਾ ਸਾਰਾ ਕੁਛ, ਬਲੀਵ ਹੀ ਨਹੀਂ ਕੀਤਾ, ਸੋ ਆਈ ਥਿੰਕ 6 ਮਹੀਨੇ ਲੱਗ ਗਏ ਮੈਨੂੰ ਲੋਕਾਂ ਨੂੰ ਬਿਲੀਵ ਕਰਾਉਣ 'ਚ ਕਿ ਮੇਰਾ ਗਾਣਾ। ਵਾਓ, ਤਾਂ ਫਿਰ ਤੁਹਾਨੂੰ ਬਹੁਤ ਬਾਹਰੋਂ ਵੀ ਅਪਰੋਚ ਹੋਏ ਹੋਣੇ ਵੱਡੇ ਕੰਪਨੀਆਂ ਦੇ ਕਿ ਸਾਈਨ ਕਰੋ, ਤਾਂ ਤੁਸੀਂ ਇਨਸਟੈਡ ਆਪਣਾ ਸ਼ੁਰੂ ਕੀਤਾ ਸੀਗਾ ਕੰਪਨੀ, ਹੈ ਨਾ? ਨਹੀਂ, ਮੈਂ ਕੰਪਨੀ ਮੈਂ ਬਹੁਤ ਬਾਅਦ 'ਚ ਸ਼ੁਰੂ ਕੀਤੀ ਹੈ। ਓਕੇ, ਉਹ ਕੰਪਨੀ ਵੀ ਮੇਰੇ ਮਤਲਬ ਮੈਂ ਆਪਣੇ ਦੋਸਤਾਂ ਨੂੰ ਸ਼ੁਰੂ ਕਰਵਾ ਕੇ ਦਿੱਤੀ ਸੀ, ਬਿਕਾਜ਼ ਮੇਰਾ ਜਿਹੜਾ ਮੈਥ ਆ ਉਹ ਬੜਾ ਬੜਾ ਬੁਰਾ, ਮੈਂ ਬਿਜ਼ਨਸ ਨਹੀਂ ਕਰ ਸਕਦਾ, ਮੇਰੇ ਲਈ ਬਿਜ਼ਨਸ ਬੜਾ ਔਖਾ, ਸੋ ਮੈਂ ਉਹਨਾਂ ਨੂੰ ਖੋਲ੍ਹ ਕੇ ਦਿੱਤੀ ਸੀ। ਬਟ ਕੰਪਨੀਜ਼ ਤਾਂ ਮੈਨੂੰ ਯਾਦ ਆ ਕਿ ਮੈਂ ਪਿੰਡ ਗਿਆ ਸੀਗਾ ਅਤੇ ਮੈਂ ਪਿੰਡ ਖੇਤ ਬੈਠਾ ਸੀ ਅਤੇ ਉਹ ਮੇਰੇ ਖੇਤ ਤੱਕ ਪਹੁੰਚ ਗਏ ਸੀ ਕੰਪਨੀ ਵਾਲੇ ਗਾਣਾ ਲੈਣ ਵਾਸਤੇ। Is the original video still online? I don't know. Yeah. Same video again? Hai gaya. Mm-hmm. Yeah. Oh, bhi Sharry Maan de account to. Yeah. I remember fir tusi jado album kaddi si fish yaar nu the extended version ek kita si. Yeah. Dual version. Yeah. That's different because there's like more lyrics added and everything into it. Yeah. Yeah. Oh, gaana change kita siga baad ch thoda adjustment? Nahi change nahi, ode ch kuch lyrics add kite sige. Okay. Oh, apne bar walayan waste add kite sige. And you couldn't dance to the other one as much as the full version? Mm-hmm. Yeah. Nick gave it to me before came out. So I had it like 2 months before everybody that, else. I remember that. Everybody was crying. Yeah. DJs in Toronto, I was like, yo, I need to get this mix. I had it. Why does come out? Yeah, you gave it to nobody. Nick said, don't give it to anybody. I'm like, okay. I'm like, let me release it. He's like, no, he's like, we're putting on the next album. I'm like, okay. Oh, wow. So I've known Nick since then, and I was the first one to have that mix. That's amazing. That's amazing, man. It was on the Frequency mixtape years ago, first track. But you're a singer and a lyricist. So you gana likhya hui siga ab, hai na? I know you have a big passion of reading books. You love to read books. Do you think your writing ability comes from reading or just a natural talent? Definitely. Reading de naal words jede hai na, ਵੋਕੈਬਲਰੀ ਉਹ ਤੁਹਾਡੀ ਵੱਧ ਜਾਂਦੀ ਹੈ, ਬਟ ਆਈ ਥਿੰਕ ਜਿਹੜਾ ਲਿਖਣਾ ਜਿਹੜੀ ਰਾਈਟਿੰਗ ਹੈ ਉਹ ਤੁਹਾਡੀ ਸੋਚ ਦੇ ਨਾਲ ਹੀ ਆਉਂਦੀ ਹੈ, ਅਤੇ ਕੋਈ ਵੀ ਬੰਦਾ ਚੰਗਾ ਲਿਖ ਸਕਦਾ, ਜ਼ਰੂਰੀ ਨਹੀਂ ਮੈਂ ਹੀ ਲਿਖਾਂ ਜਾਂ ਕੋਈ ਵੀ ਲਿਖ ਸਕਦਾ, ਕਿ ਜਿਹੜੀ ਜਿਹੜਾ ਗਾਣਾ ਜਾਂ ਜਿਹੜੇ ਲਿਰਿਕਸ ਆ ਉਹ ਮੈਨੂੰ ਲੱਗਦਾ ਕਿਤੋਂ ਹੋਰ ਹੀ ਆਉਂਦੇ ਆ। ਨਹੀਂ, ਲਿਖ ਤਾਂ ਸਕਦੇ ਕੋਈ ਵੀ, ਪਰ ਜਿਹੜਾ ਜਿੱਦਾਂ ਇੰਗਲਿਸ਼ ਵਿੱਚ ਕਹਿੰਦੇ ਨਸਟੋਲਜਿਕ ਫੀਲਿੰਗ, ਜਿੱਦਾਂ ਉਹ ਬੰਦਾ ਉੱਥੇ ਚੱਲ ਜਾਂਦਾ ਮੁੜ ਕੇ ਜਿੱਥੇ ਉਹ ਸਟੋਰੀ ਚੱਲਦੀ ਹੈ। ਯੂ ਹੈਵ ਅ ਵੈਰੀ ਸਪੈਸ਼ਲ ਟੈਲੈਂਟ ਟੂ ਟੇਕ ਸਮਬਡੀ ਇਨ ਟ੍ਰਾਂਸਪੋਰਟ ਦਮ ਬੈਕ ਟੂ ਵੇਅਰ ਯੂ ਆਰ ਟਾਕਿੰਗ ਅਬਾਊਟ। ਤੁਸੀਂ ਵਿੱਚ ਹੀ ਲੈ ਜਾਂਦੇ ਜਿੱਦਾਂ ਬੰਦਾ ਉਹ ਹੀ ਲਿਵ ਕਰਦਾ ਸਟੋਰੀ। ਯਾ ਦੈਟਸ ਬਿਕਾਜ਼ ਲਿਰਿਕਸ ਤਾਂ ਹੋਣੇ ਹੀ ਚਾਹੀਦੇ, ਬਟ ਉਹਦੇ ਨਾਲ ਕੰਪੋਜੀਸ਼ਨ ਉਹਦੇ ਨਾਲ ਗਾਣੇ ਦੀ ਫੀਲ ਉਹ ਮੈਟਰ ਕਰਦੀ ਹੈ, ਹੈ ਨਾ? ਸੋ ਆਈ ਥਿੰਕ ਸਾਰਾ ਕੁਛ ਹੀ ਮੈਟਰ ਕਰਦਾ, ਮਿਊਜ਼ਿਕ ਵੀ ਮੈਟਰ ਕਰਦਾ, ਉਹਦੀ ਕੰਪੋਜੀਸ਼ਨ, ਉਹਦੀ ਜਿੱਦਾਂ ਇੱਕ ਮੈਂ ਇੱਕ ਐਗਜ਼ਾਮਪਲ ਦਿੰਦਾ, ਮੇਰਾ ਇੱਕ ਗਾਣਾ ਹੈਗਾ ਵੱਡਾ ਵੱਡਾ ਬਾਈ ਬਣ ਗਿਲ ਮੋਗੇ ਵਾਲਿਆ, ਉਹ ਗਾਣਾ ਮੈਂ ਪਹਿਲਾਂ ਸੈਡ ਬਣਾਇਆ, ਉਹਦੀ ਕੰਪੋਜੀਸ਼ਨ ਜਿਹੜੀ ਸੀ ਉਹ ਸੈਡ ਸੀ। ਸੋ ਉਹਦੀ ਕੰਪੋਜੀਸ਼ਨ ਕਿੱਦਾਂ ਸੀ ਮੈਂ ਤੁਹਾਨੂੰ ਗਾ ਕੇ ਦੱਸਦਾ, ਉਹ ਇੱਦਾਂ ਸੀ, ਉਹ ਆਖ ਕੇ ਫਰੰਡ ਪੱਲਾ ਉਹਨੇ ਹੈ ਛੁਡਾ ਲਿਆ, ਵੱਡਾ ਬਾਈ ਬਣ ਗਿਲ ਦਾਰੂ ਤਾਂ ਪਿਆ ਲਿਆ। ਮੈਂ ਕਿਹਾ ਯਾਰ ਵਾਈ ਆਮ ਸੈਡ, ਮੈਨੂੰ ਕੀ ਲੋੜ ਆ ਸੈਡ ਹੋਣ ਦੀ, ਠੀਕ ਹੈ ਇਹਨੂੰ ਭੰਗੜਾ ਸੌਂਗ ਕਿਉਂ ਨਹੀਂ ਬਣਾ ਸਕਦੇ। ਮੈਂ ਉਹਦੀ ਕੰਪੋਜੀਸ਼ਨ ਕੀਤੀ ਕੈਂਸਲ, ਆਲਰੇਡੀ ਇਹ ਗਾਣਾ ਬਣ ਗਿਆ ਸੀ, ਨਿੱਕ ਨੇ ਬਣਾਇਆ ਸੀਗਾ, ਬਟ ਮੈਂ ਕਿਹਾ ਨਿੱਕ ਆਪਾਂ ਸੈਡ ਕਿਉਂ ਹੋਈ ਹੈ। ਸੋ ਫਿਰ ਉਹਦੀ ਕੰਪੋਜੀਸ਼ਨ ਕੀ ਕਰਦੀ, ਆਕੇ ਫਰੰਡ ਪੱਲਾ ਉਹ ਛੜਾ ਗਈ ਸੀਨੇ ਅੱਗ ਲਾ ਗਈ। ਸੋ ਇਟਸ ਆਲ ਅਬਾਊਟ ਕੰਪੋਜੀਸ਼ਨ, ਹੁਣ ਕੰਪੋਜੀਸ਼ਨ ਫਾਸਟ ਹੋ ਗਈ, ਕੰਪੋਜੀਸ਼ਨ ਖੁਸ਼ੀ ਵਾਲੀ ਹੋ ਗਈ, ਸੋ ਗਾਣਾ ਉਸੇ ਗਾਣੇ 'ਤੇ ਲੋਕਾਂ ਨੇ ਭੰਗੜਾ ਵੀ ਪਾਇਆ, ਅਤੇ ਜੇ ਮੈਂ ਇਹੀ ਰੱਖਦਾ ਵੀ ਆਖ ਗਏ ਫਰੰਡ ਫਿਰ ਲੋਕਾਂ ਨੇ ਰੋਣਾ ਸੀ ਸੁਣ ਕੇ ਗਾਣਾ, ਕੀ ਫਾਇਦਾ, ਹੈ ਨਾ? ਕੰਪੋਜੀਸ਼ਨ 'ਤੇ ਬੜਾ ਕੁਛ ਡਿਪੈਂਡ ਕਰਦਾ, ਅਤੇ ਮੈਂ ਉਹਦੀ ਕੰਪੋਜੀਸ਼ਨ ਕੈਂਸਲ ਕਰਕੇ ਗਾਣਾ ਉਹ ਮੈਂ ਉਹਨੂੰ ਫਾਸਟ ਕਰਤਾ। That's a big song too. Yeah, both hit. It's still playing. It's still playing, yeah. Absolutely. Yeah. ਤੁਹਾਡਾ ਆਲ ਟਾਈਮ ਫੇਵਰੇਟ ਲਿਰਿਸਿਸਟ ਕੌਣ ਆ? ਇੱਕ ਨਹੀਂ,
बहुत सारे है तैन दे दो बड़ा मुश्किल है यार बहुत मुश्किल है आई थिंक पहले नंबर थे मैं कहूँगा गुरदास मान साहब फॉर श्योर लेजेंड या बिकॉज चाहे धार्मिक गाना होवे चाहे सभ्याचारक होवे चाहे मस्ती वाला गाना होवे बड़े सारे एग्जाम्पल है कुड़िए किस्मत पुड़िए अपना पंजाब या सरबंस दानिया वे देना कौन देगा तेरा ठीक है जी रोटी बूट पॉलशा साइकल कोई बंदा साइकिल ते गाना किवें मतलब ये तो कोई लैजेंड ही लिख सकता बूट पॉलशा ते यार गाना मैं नहीं लिख सकता मैनू नहीं आऊगा यह गाना है रोटी ते गाना आई मीन यूनीवर्सल गाना यू नो रोटी ते सो आई थिंक उन्हों का इन्ना वास्ट वकैबलरी है सो उन्होंने मैं नंबर वन Let's make some noise for Gurdas Mann. Especially, man, he's been getting a lot of heat for the last few weeks. Yeah. No, he's a legend. Big support to Gurdas Mann last few weeks. Big support to him, absolutely. He's been getting a lot of heat for some stupid shit. Makes no sense. It's the news and politics. Loki da love de koi gall hove chokke assi run with it, right? I mean, that's just the industry we're in. Today's age with social media, mit koi galt koi cheez keh ho jave, they're going to pick it up again, kaltar mara. Asal pata ki hai, yaar. ਤੁਸੀਂ ਆਪਣੇ ਆਪ ਨੂੰ ਕਿਵੇਂ ਕੈਰੀ ਕਰਦੇ ਹੋ ਨਾ ਉਹ ਡਿਪੈਂਡ ਕਰਦਾ ਹੁਣ ਇੱਕ ਮੈਂ ਇੱਕ ਸ਼ੇਅਰ ਹੈ ਮੈਨੂੰ ਬੜਾ ਯਾਦ ਆਉਂਦਾ ਉਹ ਕਹਿੰਦਾ ਬਹੁਤ ਉੱਚੀ ਇਮਾਰਤ ਹਰ ਘੜੀ ਖਤਰੇ ਮੇ ਰਹਿਤੀ ਹੈ ਮਤਲਬ ਕਿ ਜਿੰਨੀ ਵੱਡੀ ਬਿਲਡਿੰਗ ਹੋਊਗੀ ਨਾ ਉਹਦਾ ਰਿਸਕ ਉਨਾ ਵੱਡਾ ਹੋਊਗਾ ਫੋਰ ਐਗਜ਼ਾਮਪਲ ਵਰਲਡ ਟ੍ਰੇਡ ਸੈਂਟਰ 'ਚ ਜਹਾਜ਼ ਕਿਉਂ ਵੱਜੇ ਬਿਗੈਸਟ ਬਿਲਡਿੰਗ ਸੋ ਜਿੰਨਾ ਵੱਡਾ ਤੁਸੀਂ ਆਪਣੇ ਆਪ ਨੂੰ ਕੈਰੀ ਕਰ ਲੈਣਾ ਨਾ ਕਿ ਮੈਂ ਯਾਰ ਨੋਰਮਲ ਰਹੋ ਯਾਰ ਆਪਾਂ ਵੀ ਤਾਂ ਬੰਦੇ ਹੀ ਹਾਂ ਹੈ ਨਾ ਮੈਂ ਇਹ ਮੇਰਾ ਮੰਨਣਾ ਮੈਂ ਕਿਸੇ ਲਈ ਨਹੀਂ ਕਹਿ ਸਕਦਾ ਆਈ ਮੀਨ ਓਬਵੀਅਸਲੀ ਸਾਰੇ ਲੈਜੈਂਡ ਆ ਜਿੰਨੇ ਵੀ ਆਪਾਂ ਨਾਮ ਸੁਣਦੇ ਹਾਂ ਬਟ ਮੈਂ ਆਪਣੇ ਆਪ ਨੂੰ ਕੋਈ ਲੈਜੈਂਡ ਨਹੀਂ ਮੰਨਦਾ ਮੈਂ ਤਾਂ ਇੱਕ ਆਮ ਜਿਹਾ ਬੰਦਾ ਠੀਕ ਆ ਤੁਹਾਡੇ ਨਾਲ ਬਹਿ ਕੇ ਅੱਜ ਪੈਗ ਵੀ ਲਾ ਰਿਹਾ ਇੰਟਰਵਿਊ ਵੀ ਕਰ ਰਿਹਾ ਠੀਕ ਆ ਅਤੇ ਜੇ ਮੈਂ ਇਹੀ ਕਹੀ ਹਾਂ ਓਏ ਪਾਸੇ ਕਰ ਦਿਓ ਯਾਰ ਉਹ ਯਾਰ ਭਾਜੀ ਆ ਭਾਜੀ ਯਾਰ ਚੱਕੋ ਕਈ ਕਈ ਆਉਂਦੇ ਇੱਦਾਂ ਕਰਦੇ ਬਹੁਤ ਸਾਰੇ ਆਈ ਮੀਨ ਮੈਂ ਮੈਨੂੰ ਮੈਨੂੰ ਲੋਕ ਯੂ ਨੋ ਮੈਨੂੰ ਕਈ ਵਾਰੀ ਠੇਕੇ ਠੁਕੇ 'ਚ ਵੀ ਮਿਲ ਜਾਂਦੇ ਆ ਤਾਂ ਫਿਰ ਉਹ ਐਂ ਨਹੀਂ ਕਹਿੰਦੇ ਓ ਸ਼ਰੀ ਮਾਨ ਠੀਕ ਪਤਾ ਕੀ ਕਹਿੰਦੇ ਭਾਜੀ ਅੱਜ ਕਿਹੜੀ ਚੱਕਣੀ ਹੈ ਹੈ ਨਾ ਆਈ ਮੀਨ ਕੰਮ ਕਰੀਦਾ ਯਾਰ ਸ਼ੋਜ਼ ਵੀ ਕਰੀਦੇ ਆ ਸ਼ੋ ਮਤਲਬ ਜੇ ਇਹ ਥੋੜ੍ਹੀ ਆ ਕਿ ਮੈਂ ਸ਼ਹਿਰੀ ਮਾਨ ਸਾਰਾ ਦਿਨ ਬੈਠਾ ਪੈਗ ਲਾਈ ਜਾਂਦਾ ਕੱਲ੍ਹ ਸ਼ੋਅ ਸੀਗਾ ਕੱਲ੍ਹ ਸ਼ੋਅ ਵੀ ਵਧੀਆ ਕੀਤਾ ਅੱਜ ਛੁੱਟੀ ਆ ਅੱਜ ਚਲੋ ਤੁਹਾਡੇ ਨਾਲ ਛੁੱਟੀ ਮਨਾ ਰਹੇ ਹਾਂ ਹੈ ਨਾ ਸੋ ਐਵੇਂ ਯਾਰ ਕਿਉਂਕਿ ਪਤਾ ਕੀ ਹੈ ਫਿਰ ਤੁਸੀਂ ਉਹ ਚੀਜ਼ਾਂ ਮਿਸ ਕਰ ਦਿੰਦੇ ਹੋ ਜੋ ਤੁਸੀਂ ਲੈਜੈਂਡ ਬਣ ਜਾਂਦੇ ਹੋ ਨਾ ਤੁਸੀਂ ਬੜੀਆਂ ਚੀਜ਼ਾਂ ਮਿਸ ਕਰ ਦਿੰਦੇ ਹੋ ਕੀ ਲੋੜ ਹੈ ਹੈ ਨਾ ਆਮ ਬੰਦੇ ਹੀ ਰਹਿਣ ਦਿਓ ਨਾ ਸਾਨੂੰ That's a good way to put it. Yeah, absolutely, man. Life is so short, right? You got to enjoy every moment. Jidda tu kehnde ki tu apne aap nu koi pedestal de rakh lo ke main aa cheez nu hath nahi la sakda aa nahi kar sakda what is life about then oh inni hard work and the fayda ki hai je tu enjoyment nahi karta main oh ja banda main kitabaan chu padh ke nahi sikhda main practical life chu sikhda that's the best way to do it te main jadon di mere mother di death hui hai main ਲਾਈਫ ਨੂੰ ਕਿਸੇ ਹੋਰ ਤਰੀਕੇ ਨਾਲ ਮੈਂ ਦੇਖਣਾ ਸ਼ੁਰੂ ਕੀਤਾ ਕੁਛ ਵੀ ਲਾਈਫ ਦਾ ਕੋਈ ਭਰੋਸਾ ਨਹੀਂ ਹੈਗਾ ਇਹ ਨਹੀਂ ਕਿ ਮੈਂ ਅਗਲੇ 50 ਸਾਲ ਬੈਠਾ ਰਹੂੰਗਾ ਗਾਈ ਜਾਊ ਨੋ ਹਾਂ ਮੈਂ ਜੋ ਵੀ ਗਾਉਣਾ ਮੈਨੂੰ ਉਹਦੇ 'ਚ ਮਜ਼ਾ ਆਉਣਾ ਚਾਹੀਦਾ ਯੂ ਨੋ ਸਵਾਦ ਆਉਣਾ ਚਾਹੀਦਾ ਗੱਲ ਦਾ ਇਹ ਨਹੀਂ ਕਿ ਮੈਂ ਕਿਸੇ ਲਈ ਸੋਚ ਕੇ ਗਾਇਆ ਯਾਰ ਮੈਂ ਗਾਇਆ ਤਾਂ ਉਹ ਕੀ ਕਹਿਣਗੇ ਹੈ ਨਾ ਉਹ ਉਹਨਾਂ ਦੀ ਪ੍ਰੋਬਲਮ ਮੇਰੀ ਥੋੜ੍ਹੀ ਹੈ ਸੋ Absolutely. That's the way to look at it. Bhaji, to see, I'm actually, our DJs nu puchna chahunda kyunki jidda tu kehnde si ki tu oh vadde bhai Gill da gana da mood hi change karta tuhade gaane vich jadon party vich vi play hunde mood hi change ho janda bilkul party da and I want to ask you guys play Bhaji's music all the time what do you guys notice in a party when you play a Sharry Maan track when I play it, look this is how I keep Sharry Maan songs I have a bunch of them that are reserved jadon party thodi ji tille ho jandi Sharry Maan de gaane la do and that's it lokane aa jana acha so I have like hostel
You know, biscuit chakali, tin peg, terigate, jatine. These are songs reserved. Yeah. Yeah. Like, you know, jalo party, like, it gets a little bit bad. Yeah. Throw on some Sherry. That's it. Yeah. Even Yar and Mulle still. Yeah. Yar and Mulle, 100%. Yeah. Anytime in the night where the dance floor goes dead, grab the mic, get all the boys on. Boys, this one's for you. Yeah. Yar and Mulle. And one thing that works, it's for the adults, you know, and the younger guys. They're all going to dance to it. And all the parties at the beginning is all the ladies are dancing. So when you know you want to bring all the guys, they had a few drinks. Yeah. Okay. Hostel. You know. That's Hostel's it. Yeah. Hostel's my favorite song. Yeah. Like the best. I didn't go to university, but I felt like I went to university after that song. But that was yours? Yeah. Yeah. No, there's so many hits. And you know what the great part about it is that it's not just for Mundial League. It's Sari family. Yeah, I was saying that the melody, ਪੂਰੀ ਮੈਲੋਡੀ ਵੀ ਨਹੀਂ ਚੱਲਦੀ ਮਤਲਬ ਜੇ ਤੁਸੀਂ ਮੈਲੋਡੀ ਸੁਣਨੀ ਹੈ ਤਾਂ ਤੁਸੀਂ ਫਿਰ ਜਗਜੀਤ ਸਿੰਘ ਨੂੰ ਸੁਣ ਸਕਦੇ ਹੋ ਗਜ਼ਲਾਂ ਗੁਲਾਮ ਅਲੀ ਦਿਸ ਇਜ਼ ਮੈਲੋਡੀ ਬਟ ਮਿਕਸਚਰ ਹੋਣਾ ਚਾਹੀਦਾ ਤੁਹਾਡੀ ਕੰਪੋਜੀਸ਼ਨ ਹੈ ਜਿਹੜੀ ਉਹ ਮੈਲੋਡੀਅਸ ਹੋਊਗੀ ਨਾ ਉਹ ਬੜੀ ਦੂਰ ਤੱਕ ਜਾਊਗੀ ਕਈ ਮੈਨੂੰ ਮੈਂ ਦੇਖਦਾ ਕਈ ਜ਼ੋਰ ਬੜਾ ਲਾਉਂਦੇ ਆ ਵੀ ਅਸੀਂ ਯੂ ਨੋ ਜ਼ੋਰ ਲਾ ਕੇ ਗਾਈਏ ਕੋਈ ਫਾਇਦਾ ਨਹੀਂ ਬੱਬੂ ਮਾਨ ਹੀ ਇਜ਼ ਅ ਲੈਜੈਂਡ ਮੇਰਾ ਵੱਡਾ ਭਰਾ ਵੀ ਹੈ ਕਦੇ ਉਹਨਾਂ ਨੇ ਸਟੇਜ 'ਤੇ ਕੋਈ ਜ਼ੋਰ ਲਾ ਕੇ ਨਹੀਂ ਕੁਛ ਵੀ ਗਾਇਆ ਬੜੇ ਆਰਾਮ ਨਾਲ ਯਾਰ ਬੜੇ ਦੈਟਸ ਇਟ ਸੋ ਉਹ ਮੈਲੋਡੀ ਹੈ ਉਹ ਦੂਰ ਤੱਕ ਜਾਂਦੀ ਹੈ ਜਿਹੜੇ ਨਵੇਂ ਸਾਡੇ ਮੈਨੂੰ ਬੜੇ ਬੰਦੇ ਮੈਸੇਜ ਕਰਦੇ ਜਿਹੜੇ ਇਸ ਫੀਲਡ 'ਚ ਆਉਣਾ ਚਾਹੁੰਦੇ ਮੈਂ ਉਹਨਾਂ ਨੂੰ ਇਹੀ ਗੱਲ ਕਹਿਣਾ ਹੁੰਦਾ ਮੈਲੋਡੀ 'ਤੇ ਵੱਧ ਥੋੜ੍ਹਾ ਜਿਹਾ ਧਿਆਨ ਦਿਓ ਆਈ ਨੋ ਜ਼ੋਰ ਲਾਉਣ ਦਾ ਮਤਲਬ ਹੈ ਕਿ ਉਹ ਕਹਿੰਦਾ ਕਿ ਮੈਂ ਆਪਣੇ ਆਪ ਨੂੰ ਪ੍ਰੂਵ ਕਰਾਂ ਕਿ ਯਾਰ ਮੈਂ ਬੜਾ ਜ਼ੋਰ ਲਾ ਕੇ ਗਾਉਣਾ ਹੈ ਨਾ ਬਟ ਉਹਦੇ ਨਾਲ ਕੀ ਹੁੰਦਾ ਨਾ ਤੁਹਾਡਾ ਗਲਾ ਸਾਲ ਦੋ ਸਾਲ ਤਾਂ ਕੱਢ ਜੂਗਾ ਬਟ ਜੇ ਤੁਸੀਂ ਲੌਂਗ ਜਾਣਾ ਫਿਰ ਤੁਹਾਨੂੰ ਮੈਲੋਡੀ ਤੱਕ ਆਉਣਾ ਹੀ ਪਊਗਾ ਯੂ ਨੋ ਸੋ ਮੈਲੋਡੀ ਜਿਹੜੀ ਆ ਉਹ ਫਿਰ ਉਹਦੇ 'ਚ ਬੱਚੇ ਵੀ ਆ ਜਾਂਦੇ ਫਿਰ ਉਹਦੇ 'ਚ ਬਜ਼ੁਰਗ ਵੀ ਆ ਜਾਂਦੇ ਸਾਰੇ ਆ ਜਾਂਦੇ That's a great tip for anybody up and coming trying to sing. 100%. You know, everybody's always asking. You guys get messages all the time. How do you make it? Main tadde to ek gall vi suni si ki loki bahut tanu message karde phone vi aunde ke main kidda singer ban sakda. Tusi kiya siga ke jehde bande de vich eh cheez hegi hai he should pursue this career. Jidda kai sochde ke main try maar lwa ke main Jay Static nu phone kara mainu beat de ke main ga ke dekha na main try karke dekhda and I love the way he said it. He said if you're thinking of just trying it to see then you're probably not going to make it 100% right it's got to be in you it's got to be something you're confident that you're going to go towards and really pursue everybody wants you're going to fail 100 times well oh gale youtube generation de sare sochde ke main gaana pa ke dekhan je chalda chal ju je nahi fir mod ke truck te jande hai na ahi problem hai jadon aap kise nu dekhde na aap pichli odi jehdi struggle hai oh nahi dekhde hage aap eh dekh lene ਯਾਰ ਬੰਦੇ ਨੇ ਯਾਰ ਇੱਕ ਗਾਣਾ ਮੈਂ ਇੱਕ ਬੜੀ ਫਨੀ ਸਟੋਰੀ ਦੱਸਦਾ ਮੈਂ ਮੋਹਾਲੀ 3B2 ਦੇ ਵਿੱਚ ਨਾ ਵਾਲ ਕਟਾਉਣ ਗਿਆ ਅਤੇ ਉਦੋਂ ਮੇਰਾ ਗਾਣਾ ਹਜੇ ਆਇਆ ਹੀ ਸੀ ਯਾਰ ਅਣ ਮੁੱਲੇ ਕਿਸੇ ਨੂੰ ਮੇਰੀ ਸ਼ਕਲ ਦਾ ਨਹੀਂ ਸੀ ਪਤਾ ਮੈਂ ਉਹ ਟਾਈਮ ਬੜਾ ਇੰਜੋਏ ਕੀਤਾ ਮਤਲਬ ਮੇਰਾ ਗਾਣਾ ਚੱਲ ਰਿਹਾ ਔਰ ਮੈਂ ਉੱਥੇ ਖੜ੍ਹਾ ਗੋਲ ਗੱਪੇ ਖਾ ਰਿਹਾ ਸੋ ਉਹ ਜਿਹੜਾ ਬੰਦਾ ਵਾਲ ਕੱਟ ਰਿਹਾ ਸੀ ਨਾ ਅਤੇ ਸਡਨਲੀ ਉਹ ਗਾਣਾ ਚੱਲ ਪਿਆ ਯਾਰ ਅਣ ਮੁੱਲੇ ਅਤੇ ਮੈਂ ਉਹਦੀ ਨਾਲ ਦੀ ਕੁਰਸੀ 'ਤੇ ਬੈਠਾ ਅਤੇ ਉਹ ਆਪਣੇ ਨਾਲ ਦੇ ਨੂੰ ਜਿਹੜਾ ਮੇਰੇ ਵਾਲ ਕੱਟ ਰਿਹਾ ਉਹਨੂੰ ਕਹਿ ਰਿਹਾ ਕਹਿੰਦਾ ਆ ਪਤਾ ਕਹਿੰਦਾ ਸ਼ੈਰੀ ਮਾਨ ਕਹਿੰਦਾ ਇਹਨੇ ਗਾਣਾ ਕੱਢਿਆ ਭਰਾਵਾ ਰਾਤੋ ਰਾਤ ਅਤੇ ਕਹਿੰਦਾ ਅਗਲੇ ਦਿਨ ਕੰਪਨੀ ਵਾਲੇ ਇਹਦੇ ਘਰ ਵੱਜੇ 1 ਕਰੋੜ ਰੁਪਇਆ ਲੈ ਕੇ ਪੰਪ ਲਾਤਾ ਮੈਂ ਮਨ 'ਚ ਸੋਚਿਆ ਮੈਂ ਕਿਹਾ ਸਾਲਾ ਜੇ ਮੇਰੇ ਕੋਲ 1 ਕਰੋੜ ਹੁੰਦਾ ਤੇਰੇ ਕੋਲ ਵਾਲ ਕਟਾਉਣ ਆਉਂਦਾ ਮੈਂ ਐਂਡ ਦੈਨ ਅੱਗੇ ਸੁਣੋ ਕਹਿੰਦਾ ਫਿਰ ਇੱਕ ਇਹਨਾਂ ਨੂੰ ਕਹਿੰਦਾ ਸ਼ੈਰੀ ਮਾਨ ਨੂੰ ਇੱਕ ਕਰੂਜ਼ ਗੱਡੀ ਵੀ ਗਿਫਟ ਕਰਕੇ ਗਏ ਮੈਂ ਬਾਹਰ ਦੇਖਿਆ ਮੇਰਾ ਬੁਲਟ ਖੜਾ ਸੀ ਵਿਚਾਰਾ ਮੈਂ ਕਿਹਾ ਸੋਰੀ ਯਾਰ ਮੈਂ ਕਿਹਾ ਪਰ ਯੂ ਨੋ ਲੋਕ ਸਟੋਰੀਆਂ ਬਣਾ ਲੈਂਦੇ ਬਾਅਦ 'ਚੋਂ ਸੋ ਲੋਕਾਂ ਨੂੰ ਲੱਗਦਾ ਯਾਰ ਇਹਨੇ ਗਾਣਾ ਕੱਢਿਆ ਅਤੇ ਫਿਰ ਅੱਜ ਗਾਣਾ ਕੱਢਿਆ ਅਗਲੇ ਦਿਨ ਕੰਪਨੀ ਵਾਲੇ ਆ ਗਏ ਐਂ ਨਹੀਂ ਹੁੰਦਾ ਹਰ ਬੰਦੇ ਨੂੰ ਲੱਗਦਾ ਯਾਰ ਅੱਜ ਗਾਣਾ ਯੂਟਿਊਬ 'ਤੇ ਪਾਇਆ ਜੇ ਹਿੱਟ ਹੋ ਗਿਆ ਤਾਂ ਫਿਰ ਜੇ ਹਿੱਟ ਵੀ ਹੋ ਗਿਆ ਫਿਰ ਅੱਗੇ ਕੀ ਕਰੇਗਾ ਪਲਾਨ ਕੀ ਆ ਹੈ ਨਾ ਸੋ ਮੈਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਜਿਹੜਾ ਮਿਊਜ਼ਿਕ ਔਰ ਜਿਹੜਾ ਸਿੰਗਰ ਹੈ ਉਹ ਬੋਰਨ ਹੁੰਦਾ
ਕੋਈ ਡਿਗਰੀ ਨਹੀਂ ਇਹਦੀ ਕੋਈ ਤੁਸੀਂ ਸ਼ੈਰਡਨ ਕਾਲਜ 'ਚ ਜਾ ਕੇ ਦਾ ਕੋਰਸ ਨਹੀਂ ਕਰਦੇ ਤੁਸੀਂ ਕੋਰਸ ਕਰਕੇ ਇੰਜੀਨੀਅਰ ਬਣ ਸਕਦੇ ਹੋ ਮੈਂ ਬਣਿਆ ਬੜਾ ਔਖਾ ਬਣਿਆ ਤੁਸੀਂ ਕੋਰਸ ਕਰਕੇ ਡਾਕਟਰ ਬਣ ਸਕਦੇ ਹੋ ਸਰਜਨ ਬਣ ਸਕਦੇ ਹੋ ਤੁਸੀਂ ਟਰੱਕ ਦਾ ਲਾਇਸੈਂਸ ਲੈ ਸਕਦੇ ਹੋ ਪਰ ਤੁਸੀਂ ਕੋਰਸ ਕਰਕੇ ਮੈਨੂੰ ਲੱਗਦਾ ਨਹੀਂ ਸਿੰਗਰ ਬਣ ਸਕਦੇ ਹੋ ਕਿਉਂਕਿ ਇਹ ਅੰਦਰੋਂ ਹੀ ਹੁੰਦਾ ਹੈ ਨਾ ਟੈਲੈਂਟ ਯਾ ਸੋ ਮਤਲਬ ਇਹ ਨਹੀਂ ਹੋ ਸਕਦਾ ਕਿ ਯਾਰ ਤੁਸੀਂ ਇੱਕ 5 ਸਾਲ ਦਾ ਕੋਰਸ ਜੁਆਇਨ ਕਰਕੇ ਕਹੋ ਕਿ ਉਸ ਹੁਣ ਮੈਂ ਬਣ ਗਿਆ ਅਤੇ ਹੁਣ ਮੇਰੇ ਗਾਣੇ ਹਿੱਟ ਹੋਣਗੇ ਇੱਦਾਂ ਨਹੀਂ ਟੈਲੈਂਟ ਪਲੱਸ ਤੁਹਾਡਾ ਲੱਕ ਵੀ ਹੋਣਾ ਚਾਹੀਦਾ ਬੜੇ ਸਾਰੇ ਸਿੰਗਰਸ ਆ ਜਿਹੜੇ ਮੈਂ ਦੇਖਦਾ ਬੜਾ ਵਧੀਆ ਗਾਉਂਦੇ ਆ ਪਰ ਉਹ ਵਿਚਾਰੇ ਕਿਤੇ ਨਾ ਕਿਤੇ ਬੜੇ ਛੋਟੇ ਸ਼ੋਜ਼ ਕਰ ਰਹੇ ਆ ਜਿੱਥੇ ਕੋਈ ਪੈਸੇ ਵੀ ਨਹੀਂ ਕੁਛ ਵੀ ਨਹੀਂ ਹੈ ਨਾ ਸੋ ਇਹ ਚੀਜ਼ ਮੈਨੂੰ ਇਹ ਲੱਗਦਾ ਕਿ ਯਾਰ ਪੰਜਾਬੀ 'ਚ ਕਹਿ ਦਿੰਦੇ ਆ ਸਾਡੇ ਕਹਾਵਤ ਹੈ ਕਿ ਨੀਤਾਂ ਨੂੰ ਮੁਰਾਦਾਂ ਹੁੰਦੀਆਂ ਬੰਦੇ ਦੀ ਨੀਤ ਵੀ ਸਹੀ ਹੋਣੀ ਚਾਹੀਦੀ ਆ ਕਿਸੇ ਨਾਲ ਬੇਈਮਾਨੀ ਨਾ ਕਰੋ ਕਿਸੇ ਦਾ ਹੱਕ ਨਾ ਮਾਰੋ ਹਾਲਾਂਕਿ ਮੇਰੇ 2 ਗਾਣੇ ਚੋਰੀ ਹੋਏ ਮੈਂ ਟੁੱਟ ਕੇ ਬਹਿ ਗਿਆ ਮੈਂ ਕਿਹਾ ਯਾਰ ਹੁਣ ਕੁਛ ਨਹੀਂ ਹੋ ਸਕਦਾ ਮੈਂ ਉਹਨਾਂ ਦੇ ਕੇਸ ਵੀ ਕੀਤਾ ਕੇਸ ਕਰਨ ਤੋਂ ਬਾਅਦ ਵੀ ਕੁਛ ਨਹੀਂ ਹੋਇਆ ਬਟ ਕੇਸ ਅਪ ਕਰਦੇ ਹਾਂ ਸੁਪਰੀਮ ਕੋਰਟ ਦੇ ਵਿੱਚ ਜਾਂ ਹਾਈ ਕੋਰਟ ਦੇ ਵਿੱਚ ਪਰ ਉਹ ਤੋਂ ਉੱਤੇ ਵੀ ਤਾਂ ਇੱਕ ਕੋਰਟ ਬੈਠੀ ਹੈ ਸੋ ਉਸ ਕੋਰਟ ਨੇ ਚਾਹਿਆ ਕਿ ਮੈਂ ਯਾਰ ਅਨਮੁੱਲੇ ਤੋਂ ਆਪਣਾ ਡੈਬਿਊ ਕਰਾਂ ਸੋ ਤੁਹਾਡੇ ਨਾਲ ਸ਼ਰੀ ਭਾਅ ਜੀ ਬਹੁਤ ਇੱਦਾਂ ਸਾਰੇ ਗੱਲਾਂ ਹੋਈਆਂ ਸਾਡੀ ਅਸੀਂ ਦੇਖਦੇ ਰਹਿੰਦੇ ਇੰਟਰਨੈਟ 'ਤੇ ਕਿ ਤੁਹਾਡੇ ਸ਼ੋਅ ਤੋਂ ਵੀ ਪੈਸੇ ਤੁਹਾਡੇ ਆਪ ਖਾਸ ਦੋਸਤ ਨੇ ਲੈ ਲਏ ਸੀਗੇ ਤੁਸੀਂ ਟਰਸਟ ਇਨ ਸੰਬਰੀ ਦੇ ਡਿਨ ਪੇ ਯੂ ਬੈਕ ਤੁਹਾਨੂੰ ਬਹੁਤ ਲੋਕਾਂ ਨੇ ਟਰਾਈ ਕੀਤਾ ਰੋਕਣ ਨੂੰ ਫਰੋਮ ਬਿਕਮਿੰਗ ਅ ਸਟਾਰ ਇਹ ਚੀਜ਼ਾਂ ਤੁਸੀਂ ਦੇਖ ਕੇ ਤੁਹਾਡੇ ਮਨ ਵਿੱਚ ਕਦੀ ਫਿਰ ਵੀ ਨਹੀਂ ਇੱਦਾਂ ਆਈ ਫਰੋਮ ਮੋਰ ਆਈ ਸੀ ਗੁੱਸਾ ਚੜਿਆ ਕਿ ਮੈਂ ਕਿਸੇ ਹੋਰ ਨੂੰ ਰੋਕਾਂ ਇਨਸਟੈਡ ਤੁਸੀਂ ਯਾਰ ਅਨਮੁੱਲੇ ਜਿਹੜੀ ਰੈਕਡ ਕੰਪਨੀ ਬਣਾਈ ਸੀਗੀ ਉਹ ਪਲੈਟਫਾਰਮ ਬਣਾਈ ਸੀ ਕਿ ਨਵੇਂ ਸਿੰਗਰ ਆ ਕੇ ਉਹਦੇ ਉੱਤੇ ਗਾ ਸਕਦੇ ਹੈ ਨਾ ਇਹਨਾਂ ਇਹਦੇ ਵਿੱਚੋਂ ਕੋਈ ਗਾਇਕ ਹੈਗਾ ਜਿਹੜਾ ਅਸੀਂ ਜਾਣ ਸਕਦੇ ਜਿਹੜੇ ਤੁਹਾਡੇ ਥਰੂ ਆਇਆ ਯਾਰ ਅਨਮੁੱਲੇ ਰੈਕਡ ਪਹਿਲੀ ਗੱਲ ਇਹ ਹੈ ਕਿ ਜਿਹਦੀ ਹੈਲਪ ਕਰੀਏ ਉਹ ਕਦੇ ਦੱਸਣਾ ਨਹੀਂ ਚਾਹੀਦਾ ਕਿ ਮੈਂ ਇਹਦੀ ਹੈਲਪ ਕੀਤੀ ਸੀ ਕਦੇ ਵੀ ਨਹੀਂ ਮੈਂ ਦੱਸਦਾ ਬੜੇ ਸਾਰੇ ਨਵੇਂ ਹੁਣ ਜਿਹੜੇ ਨਵੇਂ ਨਹੀਂ ਹੈਗੇ ਜਿਹੜੇ ਹੁਣ ਵਧੀਆ ਐਸਟੈਬਲਿਸ਼ ਹੋ ਚੁੱਕੇ ਆ ਸੋ ਮੈਂ ਨਹੀਂ ਦੱਸਦਾ ਔਰ ਨਾ ਹੀ ਮੈਂ ਕਦੇ ਦੱਸੂਗਾ ਕਿ ਮੈਂ ਕਿਹਦੀ ਹੈਲਪ ਕੀਤੀ ਕਿਹਦੀ ਨਹੀਂ ਕਿਉਂਕਿ ਮੈਂ ਇੱਕ ਮੀਡੀਅਮ ਸੀ ਮੈਂ ਇੱਕ ਜ਼ਰੀਆ ਸੀ ਸੋ ਮੈਂ ਨਹੀਂ ਚਾਹੁੰਦਾ ਕਿ ਮੈਂ ਐਵੇਂ ਕਿਸੇ ਨੂੰ ਨੀਵਾਂ ਦਿਖਾਵਾਂ ਬਿਕੋਜ਼ ਹਰ ਬੰਦਾ ਆਪਣੇ ਆਪਣੀ ਕਿਸਮਤ ਦਾ ਤੁਸੀਂ ਕਿਸੇ ਲਈ ਮੀਡੀਅਮ ਬਣ ਸਕਦੇ ਹੋ ਤੁਸੀਂ ਕਿਸੇ ਲਈ ਜ਼ਰੀਆ ਬਣ ਸਕਦੇ ਹੋ ਪਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਮੈਂ ਇਹਨੂੰ ਬਣਾਇਆ My video dekhi si way back. The like friend, I don't know if he's a friend, but he's a wicked singer. Album bhi cut di si, but nothing. Album cut ke, I don't know, he disappeared. Vinepal Butter. Yeah. So, ki na ke, kai vari andar frustrations hundiyan hai, bahut sariyan bande de. Te, mainu jo personally lagda hai, woh ye lagda hai ke, assi bahut zor la ke ਬਹੁਤ ਵਧੀਆ ਐਲਬਮ ਉਹਦੀ ਬਾਈ ਦੀ 4x4 ਐਲਬਮ ਸੀ ਅਮੇਜ਼ਿੰਗ ਐਲਬਮ ਹਿੱਟ ਹੋ ਗਈ ਸੀ ਪਾਵ ਪ੍ਰੋਡਿਊਸਡ ਇਟ ਬੜੇ ਸਾਰੇ ਵਧੀਆ ਗਾਣੇ ਸੀ ਮੈਨੂੰ ਉਹ ਚੋਂ ਸਭ ਤੋਂ ਵਧੀਆ ਗਾਣਾ ਲੱਗਦਾ ਜੱਟ ਸੇਵਿਆਂ ਚੋਂ ਲੰਘਿਆ ਚੜੇ ਟੱਕਰੀ ਹੈ ਨਾ ਬਟ ਉਸ ਤੋਂ ਬਾਅਦ ਫਿਰ ਕਈ ਵਾਰੀ ਜ਼ਿੰਮੇਵਾਰੀਆਂ ਵੀ ਪੈ ਜਾਂਦੀਆਂ ਹੈ ਨਾ ਘਰ ਦੀਆਂ ਸੋ ਜੇ ਤੁਸੀਂ ਵਾਕਈ ਵਧੀਆ ਸਿੰਗਰ ਮਤਲਬ ਬਣਨਾ ਅਤੇ ਤੁਸੀਂ ਕੁਛ ਕਰਨਾ ਫਿਰ ਤੁਹਾਨੂੰ ਇੰਡੀਆ ਰਹਿਣਾ ਵੀ ਪਊਗਾ ਸੋ ਪਰ ਬਾਈ ਦਾ ਵਿਆਹ ਉਦੋਂ ਤੱਕ ਹੋ ਚੁੱਕਿਆ ਸੀ ਆਸਟ੍ਰੇਲੀਆ ਸਾਰਾ ਕੁਛ ਸੈਟਲ ਹੋ ਚੁੱਕਿਆ ਸੀ ਤਾਂ ਇੱਕ ਤਰ੍ਹਾਂ ਨਾਲ ਫਿਰ ਉਹ ਇੰਡਸਟਰੀ ਤੋਂ ਮੈਨੂੰ ਲੱਗਦਾ ਕੱਟ ਗਿਆ ਜਾਂ ਕੀ ਹੋਇਆ ਸੋ ਉਹਨੇ ਡਿਸਾਈਡ ਕੀਤਾ ਕਿ ਮੈਂ ਹੁਣ ਆਸਟ੍ਰੇਲੀਆ ਹੀ ਰਹੂੰਗਾ ਅਤੇ ਬਾਕੀ ਹੁਣ ਐਕਚੁਅਲੀ ਦੇ ਵਿੱਚ ਤਾਂ ਉਹ ਆਪ ਹੀ ਦੱਸ ਸਕਦਾ ਕਿ ਕੀ ਹੋਇਆ ਸੀ ਪਰ ਐਨੀਵੇਜ਼ ਅਸੀਂ ਬੜਾ ਜੋ ਵੀ ਅਸੀਂ ਟਾਈਮ ਬਿਤਾਇਆ ਇਕੱਠਿਆਂ ਨੇ ਬਹੁਤ ਵਧੀਆ ਰਿਹਾ ਆਈ ਥਿੰਕ ਹੁਣ ਉਹਦੀ ਸੋਚ ਕੋਈ ਦੂਜੇ ਪਾਸੇ ਚੱਲ ਗਈ ਹੈ ਵਿਚ ਇਜ਼ ਗੁੱਡ ਮੇਰੀ ਮੈਨੂੰ ਵੀ ਲੱਗੂਗਾ ਜਦੋਂ ਕਿ ਮੈਂ ਕੁਛ ਹੋਰ ਪਾਸੇ ਕੁਛ ਸੋਚਣਾ ਤਾਂ ਮੈਂ ਸੋਚੂੰਗਾ ਪਰ ਹਾਲੇ ਫਿਲਹਾਲ ਮੈਨੂੰ ਇਹ ਲੱਗਦਾ ਕਿ ਮੈਂ ਬਹੁਤ ਖੁਸ਼ ਹਾਂ ਜਦੋਂ ਮੈਨੂੰ ਇਸ ਕੰਮ 'ਚ ਖੁਸ਼ੀ ਨਾ ਰਹੀ ਜਦੋਂ ਮੈਨੂੰ ਲੱਗਿਆ ਕਿ ਯਾਰ ਹੁਣ ਕੋਈ ਸਵਾਦ ਨਹੀਂ ਇਸ ਕੰਮ 'ਚ ਫਿਰ ਮੈਂ ਸ਼ਾਇਦ ਹੋਰ ਪਾਸੇ ਕਿਤੇ ਤੁਰਾਂ ਪਰ ਮੈਂ ਤਾਂ ਹਰ ਕੰਮ 'ਚ ਯਾਰ ਖੁਸ਼ੀ ਸਵਾਦ ਭਾਲਦਾ ਕੋਈ ਫਾਰਮੈਲਿਟੀ ਨਹੀਂ ਕੋਈ ਕੁਛ ਨਹੀਂ ਬਸ ਨਜ਼ਾਰੇ ਲਓ
that's the best way to do it. The outlook that he has on things. So you mess with me. I even thought he called Sunny Singh. That if, chalo, gana mok gaya, main kade taba khol lunga, main aur kam kar lunga. The positivity and the mindset is like, don't worry about it. If it doesn't work, we can do something else. Right? Pata kya? Log chahunde ne ke kala karuna de mutabik chale. ਮੈਂ ਨਹੀਂ ਚੱਲ ਸਕਦਾ ਮੈਂ ਹੁਣ ਦੀ ਡੇਟ ਦੇ ਵਿੱਚ ਵੀ ਮੈਂ ਸਨੈਪਸ ਪਾਉਣਾ ਜਾਂ ਮੈਂ ਖੁਸ਼ ਰਹਿੰਦਾ ਨਾ ਲੋਕ ਕੁਛ ਬੰਦਿਆਂ ਦੇ ਮੈਨੂੰ ਮੈਸੇਜ ਆਉਂਦੇ ਯਾਰ ਤੁਹਾਡੇ ਕਲਾਕਾਰਾਂ 'ਤੇ ਇੰਨਾ ਬੁਰਾ ਟਾਈਮ ਚੱਲ ਰਿਹਾ ਅਤੇ ਤੂੰ ਇਹੋ ਜਿਹੀਆਂ ਸਨੈਪਸ ਪਾ ਰਿਹਾ ਸੋ ਉਹਨਾਂ ਨੂੰ ਇਹ ਚੀਜ਼ ਹਰਟ ਕਰ ਰਹੀ ਹੈ ਕਿ ਮੈਂ ਖੁਸ਼ ਕਿਉਂ ਹਾਂ ਸੋ ਇਹ ਮੇਰੀ ਜਿੱਤ ਹੈ ਮਤਲਬ ਯਾਰ ਕਮਾਲ ਹੈ ਮੈਂ ਮੈਂ ਹੋਰ ਗੱਲ ਦੱਸਦਾ ਮੈਂ ਇੱਕ ਦਿਨ ਵਾਲਮਾਰਟ ਦੇ ਵਿੱਚ ਮੈਂ ਉੱਦਾਂ ਹੀ ਸੈਲਰੀ ਸੂਲਰੀ ਅਤੇ ਕੇਲਾਂ ਕੂਲਾਂ ਹੀ ਲੈਣ ਚਲਿਆ ਗਿਆ ਮੈਂ ਕਿਹਾ ਚੱਲ ਯਾਰ ਕੱਲ੍ਹ ਦਾ ਦਿਨ ਸਮੂਦੀਆਂ ਬਣਾ ਕੇ ਪੀਵਾਂਗੇ ਅਤੇ ਇੱਕ ਕੁੜੀ ਆਈ ਮੇਰੇ ਕੋਲ ਭਾਜੀ ਭਾਜੀ ਕਹਿੰਦੀ ਸ਼ੈਰੀ ਮਾਨ ਵਨ ਪਿੱਕ ਮੈਂ ਕਿਹਾ ਓਕੇ ਕਹਿੰਦੀ ਬਟ ਇੱਥੇ ਮੇਰਾ ਮੈਨੇਜਰ ਆ ਸੋ ਪਲੀਜ਼ ਆਪਾਂ ਬਾਹਰ ਜਾ ਕੇ ਕਰ ਸਕਦੇ ਮੈਂ ਕਿਹਾ ਓਕੇ ਕਹਿੰਦੀ ਫਿਰ ਕੈਨ ਯੂ ਵੇਟ ਫੋਰ 10 ਮਿੰਟਸ ਮੈਂ ਕਿਹਾ ਓਕੇ ਮੈਂ ਬਾਹਰ 10 ਮਿੰਟ ਉਹਦੀ ਵੇਟ ਕੀਤੀ ਐਂਡ ਉਹ ਚੇਂਜ ਚੂੰਜ ਕਰਕੇ ਆਈ ਅਤੇ ਆਉਂਦੇ ਸਰ ਪਤਾ ਕੀ ਕਹਿੰਦੀ ਵੈਸੇ ਤਾਂ ਤੁਹਾਡਾ ਜਿਹੜਾ ਸਿੰਗਰਾਂ ਦਾ ਨਾ ਟਾਈਮ ਮਾੜਾ ਚੱਲ ਰਿਹਾ ਪਰ ਸਟਿਲ ਮੈਂ ਇੱਕ ਸੈਲਫੀ ਲੈ ਲੈਂਦੀ ਹਾਂ ਮੈਂ ਕਿਹਾ ਕਿਹਨੇ ਕਿਹਾ ਮੈਡਮ ਮੇਰਾ ਤਾਂ ਟਾਈਮ ਬੜਾ ਵਧੀਆ ਚੱਲ ਰਿਹਾ ਮੈਂ ਕਿਹਾ ਦੇਖ ਸੈਲਰੀ ਵੀ ਲਿੱਤੀ ਆ ਕੇਲ ਵੀ ਲਿੱਤੀ ਆ ਠੀਕ ਆ ਮੈਂ ਕਿਹਾ ਉੱਧਰੋਂ ਇੱਕ ਬੋਤਲ ਵੀ ਚੱਕੀ ਆ ਅਤੇ ਮੈਂ ਕਿਹਾ ਤਾਂ ਕੋਕਟੇਲਾਂ ਬਣਾ ਕੇ ਪੀਊਂਗਾ ਸੋ ਜਿਹੜੀ ਯੂਨੋ ਜਿਹੜੀ ਦੂਜਿਆਂ ਦੀ ਜਿਹੜੀ ਹਾਰ ਹੈ ਜਾਂ ਜਿੱਤ ਹੈ ਉਹ ਤੁਹਾਡੇ 'ਤੇ ਡਿਪੈਂਡ ਹੋਣੀ ਚਾਹੀਦੀ ਹੈ ਮਤਲਬ ਮੇਰੀ ਹਾਰ ਜਾਂ ਮੇਰੀ ਜਿੱਤ ਮੇਰੇ 'ਤੇ ਡਿਪੈਂਡ ਹੈ ਕਿਸੇ ਹੋਰ 'ਤੇ ਨਹੀਂ ਲੋਕਾਂ ਨੂੰ ਲੱਗਦਾ ਯਾਰ ਇਹ ਕਿਵੇਂ ਖੁਸ਼ ਹੋ ਸਕਦਾ ਇਹਨਾਂ ਦਾ ਤਾਂ ਇੰਨਾ ਮਾੜਾ ਟਾਈਮ ਚੱਲੀ ਜਾਂਦਾ ਕਿਹੜਾ ਮਾੜਾ ਟਾਈਮ ਯਾਰ ਵਧੀਆ ਨਜ਼ਾਰੇ ਲੈ ਰਹੇ ਹਾਂ ਅਤੇ 3 ਤਰ੍ਹਾਂ ਦੀਆਂ ਬੋਤਲਾਂ ਪਈਆਂ ਬੰਦੇ ਦੇ ਆਊਟਲੁੱਕ 'ਤੇ ਹੁੰਦਾ ਕਿਹੜੀ ਚੀਜ਼ ਯਾ ਸੋ ਯੂਨੋ ਸਿਸਟਮ ਚਾਹੁੰਦਾ ਕਿ ਬੰਦਾ ਸਾਡੇ ਸਿਸਟਮ ਦੇ ਥਰੂ ਚੱਲੇ ਪਰ ਜੇ ਤੁਸੀਂ ਸਿਸਟਮ ਦੇ ਥਰੂ ਜਾਓਗੇ ਨਾ ਤੁਸੀਂ ਕਦੇ ਖੁਸ਼ ਨਹੀਂ ਰਹਿ ਸਕਦੇ ਲੋਕਾਂ ਨੂੰ ਲੱਗਦਾ ਯਾਰ ਸਿਸਟਮ ਤਾਂ ਆਹ ਕਹਿੰਦਾ ਇਹ ਸਾਲਾ ਹੋਰ ਪਾਸੇ ਚੱਲੀ ਜਾਂਦਾ ਮੈਂ ਸਿਸਟਮ ਦਾ ਹਿੱਸਾ ਹੀ ਨਹੀਂ ਭਰਾਵਾ ਮੈਂ ਮੈਂ ਆਪਣਾ ਮਾਲਕ ਆਪ ਹਾਂ That's amazing. Amazing. Great. The lessons we're learning from Sharry Paji today, for sure. Paji, tade four or five of your last big hits, apne producer Mr. Abbas de naal sige. Yeah. Ona de naal tade kidda introduction hoi ta ki connection hai? So, main ek wari gym la ke na, te Mr. bahut mainu message kite ne, te main gym la ke na, main message kita, main kaha Mr. main gym la ke tere studio aa raha, te main ਪਹੁੰਚਿਆ ਅਤੇ ਇਹਦਾ ਸਟੂਡੀਓ ਸੀ ਟੋਪ ਫਲੋਰ 'ਤੇ ਅਤੇ ਥੱਲੇ ਆਇਆ ਅਤੇ ਇਹ ਮੈਨੂੰ ਕਹਿੰਦਾ ਹੀ ਵਾਜ਼ ਓਨੈਸਟ ਕਹਿੰਦਾ ਭਾਅ ਜੀ ਮੇਰਾ ਸਟੂਡੀਓ ਤੁਹਾਡੇ ਲਾਇਕ ਨਹੀਂ ਵੀ ਤੁਸੀਂ ਪਲੀਜ਼ ਮੈਂ ਤੁਹਾਨੂੰ ਗੱਡੀ 'ਚ ਗਾਣੇ ਸੁਣਾ ਦਾਂ ਮੈਂ ਕਿਹਾ ਯਾਰ ਮਿਸਟਾ ਇੰਨਾ ਸੱਚ ਬੋਲ ਗਿਆ ਮੈਂ ਕਿਹਾ ਨਹੀਂ ਤਾਂ ਲੋਕ ਕਹਿੰਦੇ ਕਿ ਹਾਂਜੀ ਹਾਂਜੀ ਭਾਅ ਜੀ ਮੈਂ ਕਿਹਾ ਤੂੰ ਕਹਿੰਦਾ ਨਹੀਂ ਭਾਅ ਜੀ ਤੁਸੀਂ ਮੇਰੇ ਕਹਿੰਦਾ ਮੇਰਾ ਛੋਟਾ ਜਿਹਾ ਸਟੂਡੀਓ ਹੈ ਕਹਿੰਦਾ ਉੱਥੇ ਇਕੱਲਾ ਇੱਕ ਕੰਪਿਊਟਰ ਹੈ ਅਤੇ 2 ਸਪੀਕਰ ਹੈ ਮੈਨੂੰ ਬੜਾ ਵਧੀਆ ਲੱਗਿਆ ਮੈਂ ਕਿਹਾ ਯਾਰ ਮਿਸਟਾ ਤੂੰ ਤਾਂ ਜਮਾਂ ਹੀ ਸੱਚ ਬੋਲੀ ਜਾਂਦਾ ਯਾਰ ਮੈਂ ਕਿਹਾ ਇੰਨਾ ਸੱਚ ਵੀ ਨਾ ਬੋਲਿਆ ਕਰ ਕਹਿੰਦਾ ਪਰ ਭਾਅ ਜੀ ਹੁਣ ਮੈਂ ਕੀ ਕਰਾਂ ਵੀ ਮੈਂ ਚਾਹੁੰਦਾ ਤਾਂ ਸੀ ਵੀ ਤੁਸੀਂ ਆਓ ਪਰ ਕਹਿੰਦਾ ਮੈਂ ਤੁਹਾਨੂੰ ਗੱਡੀ 'ਚ ਹੀ ਸੁਣਾ ਦਿੰਦਾ ਉਹਨੇ ਗੱਡੀ 'ਚ ਗਾਣੇ ਗੁਣੇ ਸੁਣਾਏ ਗਾਣੇ ਤਾਂ ਚਲੋ ਮੈਂ ਸੁਣੇ ਹੀ ਸੁਣੇ ਪਰ ਮੈਂ ਕਿਹਾ ਯਾਰ ਇਹ ਬੰਦੇ ਨਾਲ ਕੰਮ ਕਰਨਾ ਜ਼ਰੂਰ ਆ ਸੋ ਅਗਲੇ 2-3 ਦਿਨਾਂ 'ਚ ਮੈਂ ਉਹਨੂੰ ਕਿਹਾ ਮਿਸਟਾ ਆਪਾਂ ਕਰਦੇ ਹਾਂ ਯਾਰ ਕਹਿੰਦਾ ਭਾਅ ਜੀ ਮੈਂ ਥੋੜ੍ਹਾ ਸਟੂਡੀਓ ਠੀਕ ਕਰ ਲਾਂ ਮੈਂ ਕਿਹਾ ਨਹੀਂ ਲੋੜ ਨਹੀਂ ਮੈਂ ਕਿਹਾ ਜੇ ਤੇਰਾ ਸਟੂਡੀਓ ਠੀਕ ਹੋ ਗਿਆ ਨਾ ਇਹਦਾ ਮਤਲਬ ਤੇਰਾ ਕੰਮ ਚੱਲ ਗਿਆ ਮੈਂ ਕਿਹਾ ਫਿਰ ਤੂੰ ਧਿਆਨ ਨਹੀਂ ਦੇਣਾ ਸੋ ਮੈਂ ਗਿਆ ਉਹਦੇ ਸਟੂਡੀਓ ਜਿੱਦਾਂ ਦਾ ਵੀ ਸੀ ਕਿਉਂਕਿ ਮੈਨੂੰ ਲੱਗਦਾ ਇੱਕ ਹਿੱਟ ਗਾਣੇ ਨੂੰ ਕੋਈ ਬਹੁਤ ਵੱਡਾ ਸਟੂਡੀਓ ਨਹੀਂ ਚਾਹੀਦਾ ਕੋਈ ਐਂ ਨਹੀਂ ਕਿ ਸਾਨੂੰ ਬੰਬੇ ਜਾ ਕੇ ਰਿਕਾਰਡ ਕਰਨਾ ਪਊਗਾ ਉਹਦੇ ਵਾਸਤੇ ਤਾਂ ਇੱਕ ਵਧੀਆ ਮਜ਼ੇ ਵਾਲਾ ਸੈਸ਼ਨ ਚਾਹੀਦਾ ਮਸਤੀ ਵਾਲਾ ਹੈ ਨਾ ਸੋ 3 ਪੈਗ ਦੇ ਬਾਰੇ ਵੀ ਨਾ ਬੜੀ ਇੱਕ ਅਜੀਬ ਗੱਲ ਹੋਈ ਮੈਂ ਬੈਠਾ ਮਿਸਟਾ ਬੈਠਾ ਰਵੀ ਬੈਠਾ ਹੈ ਨਾ ਰਵੀ ਕਹਿੰਦਾ ਭਾਅ ਜੀ ਇੱਕ ਨਾ ਮੈਂ ਮੁੰਡੇ ਲਈ ਬੋਲੀ ਲਿਖੀ ਸੀਗੀ ਗਾਣੇ 'ਚ ਕਹਿੰਦਾ ਉਹਨੂੰ ਬੋਲੀ ਪਸੰਦ ਨਹੀਂ ਆਈ ਮੈਂ ਕਿਹਾ ਕੀ ਬੋਲੀ ਹੈ ਕਹਿੰਦਾ ਇੱਦਾਂ ਕਰਕੇ ਲਾ ਕੇ 3 ਪੈਗ ਬੱਲੀਏ ਪੈਂਦੇ ਭੰਗੜੇ ਗੱਡੀ ਦੀ ਡਿੱਗੀ ਖੋਲ੍ਹ ਕੇ ਮੈਂ ਕਿਹਾ ਆਪਾਂ ਇਹਨੂੰ ਗਾਣਾ ਬਣਾ ਦਿੰਦੇ ਹਾਂ ਜਿਹੜੀ ਚੀਜ਼ ਨੇ ਬਣਨਾ ਹੁੰਦਾ ਹੈ ਨਾ ਜਿਹੜੀ ਚੀਜ਼ ਨੇ ਹੁਣ ਉਸ ਗਾਣੇ ਦੇ ਲੋਕਾਂ ਨੇ ਭੰਗੜੇ ਪਾਉਣੇ ਸੀ ਇਸ ਕਰਕੇ ਉਹਨੇ
ਉਹ ਜੋ ਵੀ ਹੋਇਆ ਹੈ ਨਾ ਸੋ ਮੈਂ ਕਿਹਾ ਯਾਰ ਤੂੰ ਉਹਨੂੰ ਬੋਲੀ ਕੋਈ ਹੋਰ ਲਿਖਦੇ ਆਪਾਂ ਇਹਦਾ ਗਾਣਾ ਬਣਾ ਦਿੰਦੇ ਕਹਿੰਦਾ ਭਾਅ ਜੀ ਦੇਖੋ ਤਾਂ ਬਣਾ ਕੇ ਅਤੇ ਅਸੀਂ ਉਸ ਟਾਈਮ ਪਤਾ ਨਹੀਂ ਕਿਹੜੇ ਮੂਡ 'ਚ ਬੈਠੇ ਸੀ ਚੰਗੇ ਮੂਡ 'ਚ ਹੀ ਹੋਵਾਂਗੇ ਅਸੀਂ ਉਹ ਗਾਣਾ ਬਣਾ ਕੇ ਮੈਂ ਮਿਸਟੇ ਨੂੰ ਉੱਥੇ ਬੈਠੇ ਬੈਠੇ ਮਾਈਕ ਲਾ ਕੇ ਮੈਂ ਕਿਹਾ ਮਿਸਟੇ ਆਹ ਕਰ ਲਾ ਰਿਕਾਰਡ ਰਿਕਾਰਡ ਕੀਤਾ ਉਹ ਵਧੀਆ ਬਣ ਗਿਆ ਉਸ ਤੋਂ ਬਾਅਦ ਫਿਰ ਉਹ ਤੁਹਾਡੇ ਸਾਹਮਣੇ ਹੀ ਗਾਣਾ ਚੱਲ ਗਿਆ ਸੋ ਕਈ ਵਾਰੀ ਪਤਾ ਨਹੀਂ ਹੁੰਦਾ ਕਿਹੜੇ ਮੂਡ 'ਚ ਬੰਦਾ ਬੈਠਾ ਹੋਵੇ ਕਈ ਵਾਰੀ ਜਦੋਂ ਆਪਾਂ ਖੁਸ਼ੀ ਦੇ ਮੂਡ 'ਚ ਹੁੰਦੇ ਹਾਂ ਤਾਂ ਫਿਰ ਉੱਥੇ ਕਹਿੰਦੇ ਰੱਬ ਵੀ ਉੱਥੇ ਪ੍ਰੈਜੈਂਟ ਹੁੰਦਾ ਹੈ ਨਾ ਸੋ ਮੇਰੇ ਜਿੰਨੇ ਵੀ ਗਾਣੇ ਇੱਦਾਂ ਦੇ ਬਣੇ ਐਕਸੀਡੈਂਟਲੀ ਬਣੇ ਨਾ ਉਹ ਸਾਰੇ ਲੋਕਾਂ ਦੀ ਦਿਲਾਂ ਤੱਕ ਜਾਂ ਹੈ ਨਾ ਕਿਉਂਕਿ ਗੱਲ ਇਹ ਹੈ ਕਿ ਜਦੋਂ ਆਪਾਂ ਦਿਲੋਂ ਕੋਈ ਗੱਲ ਚੀਜ਼ ਕਰਦੇ ਹਾਂ ਫਿਰ ਉਹ ਦਿਲਾਂ ਤੱਕ ਹੀ ਜਾਂਦੀ ਜਦੋਂ ਆਪਾਂ ਇਹ ਸੋਚ ਕੇ ਕਰਦੇ ਨਾ ਕਿ ਯਾਰ ਅੱਛਾ ਯਾਰ ਮੈਂ ਇੱਦਾਂ ਦਾ ਗਾਣਾ ਬਣਾਵਾਂ ਅੱਛਾ ਆਹ ਵੀ ਸੁਣ ਲੈਣ ਆਹ ਵੀ ਸੁਣ ਲੈਣ ਆਹ ਵੀ ਸੁਣ ਲੈਣ ਫਿਰ ਉਹ ਕੋਈ ਵੀ ਨਹੀਂ ਸੁਣਦਾ ਟ੍ਰਾਇੰਗ ਟੂ ਹਾਰਡ ਦਾ ਸੋ ਆਈ ਗਾਟ ਅ ਕੁਐਸਚਨ ਆਈਵ ਸੀਨ ਆਨਲਾਈਨ ਤਿੰਨ ਪੈਕ ਦਾ ਮਤਲਬ ਕੀ ਹੈ ਤਿੰਨ ਪੈਕ ਦਾ ਤਿੰਨ ਡਰਿੰਕ ਜਾਂ ਤਿੰਨ ਫਿਰ ਆਪਣੇ ਵਿਆਹਾਂ ਸ਼ਾਦੀਆਂ ਚ ਨਾ ਅਗਲਾ ਕਹਿੰਦਾ ਯਾਰ ਤਿੰਨ ਕੁ ਪੈਗ ਪੀ ਲੈਣ ਦੇ ਐਂਡ ਸੈਕਿੰਡ ਥਿੰਗ ਇੱਕ ਖਬਰ ਬੜੀ ਮਸ਼ਹੂਰ ਹੋਈ ਸੀ ਅਖਬਾਰ ਦੇ ਵਿੱਚ ਉਹਦੇ ਲਿਖਿਆ ਸੀ ਤਿੰਨ ਪੈਗ ਪੀਣ ਨਾਲ ਵੱਧਦੀ ਹੈ ਉਮਰ ਠੀਕ ਆ ਚਲੋ ਇੱਕ ਹੋਰ ਲਾ ਲੈਂਗੇ ਫਿਰ ਪ੍ਰੋਗਰਾਮ ਨਾ ਪੂਰਾ ਨਹੀਂ ਹੋਣਾ ਭਾਅ ਜੀ ਅੱਜ ਕੱਲ੍ਹ ਦੇ ਮਾਹੌਲ ਦੇ ਵਿੱਚ ਸਿੰਗਲ ਜ਼ਿਆਦਾ ਚੱਲਦੇ ਆ ਸਾਰੇ ਚਾਹੁੰਦੇ ਕਿ ਸਿੰਗਲ ਕੱਢਣ ਐਲਬਮ ਦੇ ਲੋਕ ਬਹੁਤ ਦੂਰ ਹੋ ਗਏ ਤੁਹਾਡਾ ਕੀ ਆਊਟਲੁੱਕ ਹੈ ਕਿ ਲੋਕਾਂ ਨੂੰ ਐਲਬਮ ਬਣਾਉਣੀ ਚਾਹੀਦੀ ਪੀਸ ਆਫ ਆਰਟ ਇਨ ਫੁੱਲ ਕਿ ਸਿੰਗਲ ਹੀ ਵਧੀਆ ਚੱਲਦੇ ਮੈਨੂੰ ਇਹ ਲੱਗਦਾ ਕਿ ਆਪਾਂ ਨੂੰ ਜ਼ਮਾਨੇ ਦੇ ਨਾਲ ਚੱਲਣਾ ਚਾਹੀਦਾ ਟੈਕਨੋਲੋਜੀ ਨੂੰ ਕਦੇ ਵੀ ਨਜ਼ਰ ਅੰਦਾਜ਼ ਨਹੀਂ ਕੀਤਾ ਜਾ ਸਕਦਾ ਮਤਲਬ ਤੁਸੀਂ ਇਹ ਨਹੀਂ ਕਹਿ ਹੁਣ ਦੇਖੋ ਅੱਜ ਦੀ ਡੇਟ 'ਚ ਕੀ ਚੱਲ ਰਿਹਾ ਇੰਸਟਾਗ੍ਰਾਮ ਚੱਲ ਰਿਹਾ ਟਿਕਟੋਕ ਟਿਕਟੋਕ ਚੱਲ ਰਹੀ ਹੈ ਅਤੇ ਆਪਣਾ ਹੋ ਗਈ ਸਨੈਪਚੈਟ ਚੱਲ ਰਹੀ ਹੈ ਜਿੰਨੀ ਕੁ ਵੀ ਚੱਲ ਰਹੀ ਹੈ ਸੋ ਹੁਣ ਕੋਈ ਬੰਦਾ ਉਵੇਂ ਕਹੀ ਜਾਵੇ ਮੈਂ ਤਾਂ ਯਾਰ ਇਹਨਾਂ ਚੀਜ਼ਾਂ 'ਚ ਬਿਲੀਵ ਨਹੀਂ ਕਰਦਾ ਉਹ ਪਿੱਛੇ ਰਹਿ ਜੂ ਮੈਂ ਤਾਂ ਟਿਕਟੋਕ ਵੀ ਬਣਾਇਆ ਹੋਇਆ ਜਦੋਂ ਯਾਰ ਕੰਮ ਹੀ ਇਹ ਕਰਨਾ ਫਿਰ ਚੱਲਣ ਦਿਓ ਜਾਂ ਫਿਰ ਤੁਸੀਂ ਬਹੁਤ ਵੱਡੇ ਲੈਜੈਂਡ ਹੋ ਕਿ ਤੁਹਾਡੀ ਆਪਣੀ ਹੀ ਐਪ ਹੋਵੇ ਫੋਰ ਐਗਜ਼ਾਮਪਲ ਬੱਬੂ ਮਾਨ ਸਾਹਿਬ ਉਹਨਾਂ ਦੀ ਐਪ ਹੈ ਉਹ ਆਪਣੀ ਐਪ 'ਤੇ ਪਾ ਦਿੰਦੇ ਸਾਰਾ ਕੁਛ ਉੱਥੇ ਲੋਕਾਂ ਬਟ ਜੇ ਕੋਈ ਕਹੇ ਕਿ ਯਾਰ ਨਹੀਂ ਯਾਰ ਟੈਕਨੋਲੋਜੀ ਬਿਕੋਜ਼ ਯਾਰ ਮੈਨੂੰ ਸ਼ੈਰੀ ਮਾਨ ਨੂੰ ਤਾਂ ਬਣਾਇਆ ਹੀ ਕਿਹਨੇ YOU.com ਸੋ ਫਿਰ ਮੈਂ ਕਿਵੇਂ ਕਹਿ ਸਕਦਾ ਕਿ ਮੈਂ ਟੈਕਨੋਲੋਜੀ ਮੈਨੂੰ ਤਾਂ ਮੈਨੂੰ ਟੈਕਨੋਲੋਜੀ ਮੈਨੂੰ ਇਹ ਲੱਗਦਾ ਟੈਕਨੋਲੋਜੀ ਇਜ਼ ਲਾਈਕ ਅ ਗੋਡ ਬਿਕੋਜ਼ ਗੋਡ ਵੀ ਕਿਸੇ ਨਾਲ ਉਨੀ ਕੀ ਨਹੀਂ ਕਰਦਾ ਅਤੇ ਟੈਕਨੋਲੋਜੀ ਵੀ ਨਹੀਂ ਕਰਦੀ ਜੇ ਟੈਕਨੋਲੋਜੀ ਦੀ ਜਗ੍ਹਾ ਕੋਈ ਬੰਦਾ ਹੁੰਦਾ ਜਿਹੜਾ ਮੈਨੂੰ ਪਸੰਦ ਕਰਦਾ ਜਾਂ ਨਾ ਕਰਦਾ ਫਿਰ ਉਹਨੇ ਕਹਿਣਾ ਯਾਰ ਸ਼ੈਰੀ ਮਾਨ ਦੇ ਗਾਣੇ ਨਾ ਚਲਾਓ ਟੈਕਨੋਲੋਜੀ ਥੋੜ੍ਹੀ ਕਹਿੰਦੀ ਹੈ ਵੀ ਕਿਹਦਾ ਗਾਣਾ ਜੇ ਚੰਗਾ ਤਾਂ ਉਹਨੇ ਚਲਾ ਹੀ ਦੇਣਾ ਸੋ ਆਈ ਥਿੰਕ ਤੁਹਾਨੂੰ ਟੈਕਨੋਲੋਜੀ ਦੇ ਨਾਲ ਜਾਣਾ ਚਾਹੀਦਾ ਡੈਫੀਨੇਟਲੀ ਭਾਅ ਜੀ ਤੁਸੀਂ ਨਾਟ ਓਨਲੀ ਸਿੰਗਿੰਗ ਨਾਟ ਓਨਲੀ ਲਿਰਿਸਿਸਟ ਤੁਸੀਂ ਐਕਟਿੰਗ ਦੇ ਵਿੱਚ ਵੀ ਆਪਣਾ ਹਿੱਸਾ ਲਿਆ ਤਾਂ ਐਕਟਿੰਗ ਦੇ ਵਿੱਚ ਤੁਹਾਨੂੰ ਕਿਹੜੀ ਚੀਜ਼ ਸਭ ਤੋਂ ਪਸੰਦ ਹੈ ਵੈਨਿਟੀ ਵੈਨ ਦਾ ਮੇਕਅਪ ਵੈਨ ਯਾ ਬਿਕੋਜ਼ ਏਸੀ ਯੂਸੀ ਲੱਗਾ ਹੁੰਦਾ ਉੱਥੇ ਅਤੇ ਬੰਦਾ ਟੌਰ ਨਾ ਯਾਰਾਂ ਦੋਸਤਾਂ ਨੂੰ ਬੁਲਾਵੇ ਉੱਥੇ ਅਤੇ ਉੱਥੇ ਇੱਕ ਉਹਨਾਂ ਨੇ ਨਾ ਉਹ ਵੀ ਦਿੱਤਾ ਹੁੰਦਾ ਕੀ ਕਹਿੰਦੇ ਉਹਨੂੰ ਸਪੋਟ ਬੋਏ ਅਤੇ ਉਹਨੂੰ ਤੁਸੀਂ ਜਿਹੜੀ ਮਰਜ਼ੀ ਚੀਜ਼ ਕਹਿ ਦਿਓ ਉਹੀ ਲਿਆ ਦੂ ਤਾਂ ਕਿਹੜੀ ਚੀਜ਼ ਤੁਹਾਨੂੰ ਜਿਹੜੀ ਨਹੀਂ ਪਤਾ ਸੀਗਾ ਮੂਵੀਆਂ ਵਿੱਚ ਚੱਲਦਾ ਜਿਹੜਾ ਜਦੋਂ ਤੁਸੀਂ ਇਨਵੋਲਵ ਹੋਏ ਤੁਹਾਨੂੰ ਨਵੀਂ ਕੋਈ ਚੀਜ਼ ਸਿੱਖੀ ਓਕੇ ਸੋ ਮੈਂ ਇਹਦੀ ਐਗਜ਼ਾਮਪਲ ਇੱਦਾਂ ਦਿੰਦਾ ਹੁੰਦਾ ਇੱਕ ਸਪੋਰਟ ਆ ਫੁੱਟਬਾਲ ਸੋ ਫੁੱਟਬਾਲ ਦੇ ਵਿੱਚ ਤੁਹਾਡੀ ਸਾਰੀ ਟੀਮ ਨੰਬਰ 1 ਆ ਪਰ ਤੁਹਾਡਾ ਰੈਫਰੀ ਮਾੜਾ ਹੋਵੇ ਤੁਸੀਂ ਜਿੱਤ ਸਕਦੇ ਹੋ ਨਹੀਂ ਜਿੱਤ ਸਕਦੇ ਹੁਣ ਦੂਜੀ ਸਪੋਰਟ ਕੀ ਹੁੰਦੀ ਆ ਫੋਰ ਐਗਜ਼ਾਮਪਲ ਟੈਨਿਸ ਟੈਨਿਸ ਦੇ ਵਿੱਚ ਇੱਕ ਬੰਦਾ ਜਿਹੜਾ ਖੇਡ ਰਿਹਾ ਉਹ ਜੇ ਚੰਗਾ ਹੋਵੇ ਤਾਂ ਉਹ ਜਿੱਤ ਜੂਗਾ ਸੋ ਡਿਪੈਂਡ ਕਰਦਾ ਟੀਮ ਦੇ ਉੱਤੇ ਫਿਲਮਾਂ ਦੇ ਵਿੱਚ ਤੁਹਾਡੀ ਟੀਮ 'ਚੋਂ ਇੱਕ ਬੰਦਾ ਵੀ ਮਾੜਾ ਤਾਂ ਤੁਹਾਡੇ ਲਈ ਮਤਲਬ ਤੁਸੀਂ ਕੁਛ ਨਹੀਂ ਕਰ ਸਕਦੇ ਤੁਸੀਂ ਜਿੰਨੀ ਮਰਜ਼ੀ ਵਧੀਆ ਪਰਫੋਰਮੈਂਸ ਦੇ ਦਿਓ ਮੈਨੂੰ ਲੱਗਦਾ ਫਿਲਮਾਂ ਜਿਹੜੀਆਂ ਨੇ ਦੈਟ ਇਜ਼ ਲਾਈਕ ਅ ਫੁੱਟਬਾਲ ਟੀਮ ਅਤੇ ਜਿਹੜੇ ਸਿੰਗਲ ਟਰੈਕ ਆ ਜਾਂ ਐਲਬਮ ਆ ਦੈਟ ਇਜ਼ ਲਾਈਕ ਅ ਟੈਨਿਸ
because tennis de vich ek bande te sara kuch depend karda hai na so gaanyan de vich at least mere te depend karuga ya music director te karuga na filmaan de vich 100 banda hunda yaar costume designer phulana designer a designer o designer hai na dj designer theek hai ji daru designer so depend karda ohde te bade bandeyan de so ide karke sari team je thodi team ch ek banda vi maada ta thodi film nahi chaldi so mainu eh lagda ke ya ta sari team hi vadhiya hove ya fir tusi gaane vadhiya kariyo main kitiyan filmaan par swaad ja aaya nahi utthe tusi actually apni aap vi film likhde sige par kai saal pehla likhde ho ya main likhi payi hai hogi finish ya do filmaan likhiyan paiyan ne haan ji par hun ਉਹੀ ਡਿਪੈਂਡ ਕਰਦਾ ਨਾ ਹੁਣ ਮੈਂ ਇਹ ਤਾਂ ਕਰ ਨਹੀਂ ਸਕਦਾ ਵੀ ਇੱਧਰ ਪਿੱਛੇ ਕੈਮਰੇ ਤੇ ਵੀ ਖੜਾ ਹੋਵਾਂ ਫਿਰ ਅੱਗੇ ਵੀ ਸ਼ੈਰੀ ਮਾਨ ਹੋਵੇ ਪਿੱਛੇ ਵੀ ਸੋ ਲੈਟਸ ਸੀ ਜੇ ਕੋਈ ਵਧੀਆ ਡਾਇਰੈਕਟਰ ਜਾਂ ਕੋਈ ਟੀਮ ਵਧੀਆ ਮਿਲੂਗੀ ਫਿਰ ਆਪਾਂ ਕਰਾਂਗੇ ਅਦਰਵਾਈਜ਼ ਜਿਹੜੀ ਫਿਲਮ ਆ ਉਹਨੂੰ ਟਾਈਮ ਬਹੁਤ ਚਾਹੀਦਾ ਯੂ ਨੋ ਸ਼ੋਜ਼ ਦੇ ਵਿੱਚ ਇਹ ਹੈ ਕਿ ਤੁਸੀਂ ਜਾਓ ਰਾਈਟ ਵੇ ਤੁਹਾਨੂੰ ਰਿਸਪੌਂਸ ਮਿਲਦਾ ਤੁਸੀਂ ਗਾਣੇ ਆਪਦੇ ਸੁਣਾ ਕੇ ਇੱਕ ਘੰਟੇ ਦੋ ਘੰਟੇ 'ਚ ਵਿਹਲੇ ਯੂ ਨੋ ਪੈਸੇ ਲੈ ਕੇ ਘਰੇ ਹੁਣ ਫਿਲਮ 'ਚ ਇਹ ਹੈ ਕਿ ਇੱਕ ਫਸਲ ਬੀਜਤੀ ਹੁਣ ਦੇਖੋ ਹੁਣ ਮੀਂਹ ਪੈਂਦਾ ਕਿ ਬਰਫ਼ ਪੈਂਦੀ ਆ ਉਹਦੇ ਉੱਤੇ ਜੇ ਬਰਫ਼ ਪੈ ਗਈ ਤਾਂ ਫਿਰ ਬਸ ਫਿਰ Absolutely. ਫਿਰ ਗਲਾਸ 'ਚ ਬਰਫ਼ ਪਾਉਣੀ ਪੈ ਜਾਂਦੀ ਹੈ ਤੁਹਾਡੀ ਬਹੁਤ ਵਧੀਆ ਫਿਲਮ ਨਿਕਲੀ latest one was Marriage Palace ਬਹੁਤ ਲੋਕਾਂ ਨੇ ਰਿਸਪੌਂਸ ਕੀਤਾ ਵਧੀਆ ਸੀ make a round of applause for that man thank you good movie sign that big success Amazon Prime check it out oh is it on Amazon Prime as well it's on Amazon Prime wow that's amazing yeah I'll take it on Amazon Prime too it's very good yaar oh to make sure ਕਰੇ check on up oh the Amazon Prime ਤੋਂ ਹੋਰ ਨਾ ਸਟ੍ਰੀਮ ਕਰਦੇ ਹੋ ਨਾ okay paaji one last question for you tusi kal shared in college day perform kita main bachche dekhya si ki tui kende ke koi bahut badi announcement hon wari hai hega time oda dassan da ke halle sanu wait karna pauga haje thodi ji wait kar lo yaar because sanu ta mahina lag jana episode bahar hon nu to nahi phir bhi kar hi lo wait kar hi lo theek hai But it's a big announcement. Yeah. And we'll be happy, I think. Yeah, of course. Okay, okay. Then we'll wait for it, right? Tusi happy ho na ho, main hunga. Okay. Is it music or film? Too much info. Too much info? You know what? It's... It's a little bit of both. It's a little bit of both. Achha, tusi mada mota koi angreji ta sikhao haje. You know what? Mera... ਅੰਗਰੇਜ਼ੀ ਮੇਰੀ ਇੰਨੇ ਚ ਤਾਂ ਇੰਨੀ ਕੀ ਹੋਣੀ ਸੀ ਹੈ ਨਾ ਸੋ ਯਾ ਲੈਟਸ ਫਿਲ ਮਾਈਨ ਅਪ ਟੂ ਮੈਨ ਨੋਇਸ ਨਾ ਨਾ ਬਰਫ ਨਾ ਪਾਈ ਆ ਠੀਕ ਹੈ ਸੋ ਮਾੜੀ ਮੋਟੀ ਯਾਰ ਮੈਨੂੰ ਅੰਗਰੇਜ਼ੀ ਤਾਂ ਸਿਖਾਓ ਇੰਗਰੇਜ਼ੀ ਆ ਤੂੰ ਪੋਸਟ ਕੀਤਾ ਸੀਗਾ ਅੱਜ ਯੈਸ ਲੈਟ ਮੀ ਗੈਟ ਦ ਵੀਡੀਓ ਮੈਂ ਮੈਂ ਲਾਂਦਾ ਯਾਰ ਗਿਵ ਮੀ 2 ਮਿੰਟ ਟੇਕ 2 ਮਿੰਟ ਬ੍ਰੇਕ ਵਾਈ ਡੋਨਟ ਵੀ ਲਿਸਨ ਟੂ ਅ ਸੌਂਗ ਐਂਡ ਵੀ ਗੈਟ ਇਨਟੂ ਪੰਜਾਬੀ ਸ਼ਜ਼ਾਮ ਯਾ ਓਕੇ ਰਾਈਟ ਓਕੇ ਵਾਟ ਸੌਂਗ ਵੀ ਗੋਇੰ ਟੂ ਪਲੇ ਯੂਰ ਫੇਵਰਿਟ ਡੀਜੇ ਮਾਈ ਫੇਵਰਿਟ ਸ਼ੈਰੀ ਮਾਨ ਸੌਂਗ ਯੈ I don't think you guys know it. Really? Play it. Oh, tani kithe 5 wari yaar ane. This is it? Yeah, I love this song. Oh shit. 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 Sun pani bhar diye ni taanu dekh la badal girde aaj rab khush hoya ae. All right, and we're back. From that song, and why don't you tell us what song that was? Since Sharry Paji was so surprised you played it. We played Kanda Mishariye off the Yaran Mulle album. Right? Yeah. Big track. Both. My personal favorite, but a lot of people probably don't know it, but yo, sick track. That was an amazing track. Give a good vibe in the room. I mean, Sharry Maan has so many underrated tracks. There's like Kuriyan Te Basan. Like, the people don't really listen to them, but they're like big tracks. Like Kuriyan Te Basan, Kanda Mishariye. Chandigarh Wali is still one of my favorites of all time. Yeah. Bapu Hoya Bamar is the sickest line. The sickest line. Sharry Paji, to see sing we got the, likhde we hain, act we got the. Yeah. One thing I think maybe a lot of people don't know is you have a passion for cooking. Oh yeah. Right? Tadi favorite dish kedi hai banaunu? Dekho, Canada de vich ta jehda kuch fridge ch paya ohi bana leida. Baki India de vich eh hai ke... ਆਪਣੇ ਕੁੱਕ ਵਗੈਰਾ ਘਰੇ ਹੈਗੇ ਆ
ਬਟ ਉਹਨਾਂ ਨੂੰ ਕੱਟਣ ਨੂੰ ਸਾਰਾ ਕੁਛ ਕਹਿ ਦਿੰਦਾ, ਬਣਾਈ ਦਾ ਆਪ ਹੀ ਹੈ. ਐਂਡ ਫੇਵਰੇਟ ਇਜ਼ ਡਿਪੈਂਡ ਔਨ ਦਾ ਯੂ ਨੋ ਸੈਟਰਡੇ ਸੰਡੇ ਔਰ ਮੰਡੇ. ਜੇ ਸੈਟਰਡੇ ਹੋਵੇ ਫਿਰ ਚਿਕਨ ਚੁਕਨ ਬਣਾ ਲਈਦਾ ਯੂ ਨੋ. ਜਿਹੜੇ ਪੀਜ਼ੇ ਤੇ ਸ਼ਕੇਰੀ ਸਾਗ ਹੁੰਦੀ, ਇਹ ਮੈਨੂੰ ਥੋੜਾ ਐਕਸਪਲੇਨ ਕਰਿਓ ਕੀ ਹੁੰਦਾ, ਇਹ ਮੈਨੂੰ ਪਤਾ ਨਹੀਂ ਸੀਗਾ. ਅਸਲ 'ਚ ਕੀ ਹੈ ਨਾ, ਪੀਜ਼ਾ ਹੈ ਤਾਂ ਇੱਕ ਤਰ੍ਹਾਂ ਨਾਲ ਜਿਵੇਂ ਆਪਾਂ ਪਰੌਂਠਾ ਕਹਿ ਦਿੰਦੇ ਹਾਂ, ਇਹ ਪੀਜ਼ਾ ਕਹਿ ਦਿੰਦੇ ਆ, ਇਹ ਪੀਜ਼ੇ ਤੇ ਕੁਛ ਹੋਰ ਚੀਜ਼ਾਂ ਪਾ ਦਿੰਦੇ ਨੇ ਹਨਾ. ਆਪਾਂ ਆਪਣੀਆਂ ਚੀਜ਼ਾਂ ਪਾ, ਹੁਣ ਤਾਂ ਆਪਣੇ ਦੇਸੀ ਵੀ ਦੂਜੇ ਬਣਾਉਣ ਲੱਗ ਗਏ ਪੀਜ਼ੇ, ਉੱਤੇ ਧਨੀਆ ਪਾ ਤਾ ਹਨਾ, ਦੇਸੀ ਸਟਾਈਲ ਅਦਰਕ ਪਾ ਦਾ ਦੇਸੀ ਸਟਾਈਲ. ਸੋ ਆਪਾਂ ਵੀ ਯੂ ਨੋ ਆਪਣਾ ਖਾਣਾ ਕਿਹੜਾ ਘੱਟ ਆ ਕਿਸੇ ਨਾਲੋਂ. ਜਿਵੇਂ ਅੱਜ ਮੈਂ ਸਾਗ ਖਾ ਕੇ ਆਇਆ. ਸੋ ਕੈਨੇਡਾ ਦਾ ਸਾਗ ਕਿੱਦਾਂ ਲੱਗਿਆ? ਐਂਡੀ ਹੈ ਸਾਗ, ਜਿੱਥੇ ਮਰਜ਼ੀ ਮਿਲ ਜੇ ਵਧੀਆ ਹੀ ਹੁੰਦਾ, ਜਿਹਦਾ ਨਾਮ ਹੀ ਸਾਗ ਹੈ. ਸਾਗ ਬੋਲ ਕੇ ਕਿੰਨਾ ਵਧੀਆ ਲੱਗਦਾ, ਸਾਗ ਨਾ ਪੀਜ਼ਾ ਨਾ ਪੀਜ਼ਾ, ਸਾਗ ਬੋਲ ਕੇ ਸਵਾਦ ਆ ਰਿਹਾ ਨਾ. ਸੋ ਵੈਰੀ ਗੁੱਡ, ਵੈਰੀ ਗੁੱਡ. ਭਾਜੀ ਜਸਟ ਸਮ ਅਪਕਮਿੰਗ ਸਟਫ ਫੋਰ ਯੂ, ਤੁਸੀਂ ਹੁਣ ਇੰਟੈਂਸ ਭਾਜੀ ਦੇ ਨਾਲ ਟੂਰ ਤੇ ਚੱਲੇ ਆ ਇਨ ਅਮਰੀਕਾ, ਦੋਸ ਡੇਟਸ ਆਰ ਕਮਿੰਗ ਅਪ ਇਨ ਨਵੰਬਰ. ਹੋਰ ਕੋਈ ਚੀਜ਼ ਅਸੀਂ ਤੁਹਾਡੇ ਤੋਂ ਐਕਸਪੈਕਟ ਕਰ ਸਕਦੇ? ਯਾ ਇੱਕ ਮੈਂ ਯੂ ਨੋ ਇੰਗਲਿਸ਼ ਸਿੱਖਣੀ ਆ. ਇੰਗਲਿਸ਼ ਦਾ ਮਿਲਾ ਤਾਂ ਤੁਹਾਨੂੰ ਬਹੁਤ ਵਧੀਆ ਆਉਂਦਾ. ਕੇ ਸੋ ਯੂ ਗਾਟ ਅ ਸਟੋਰੀ ਫਰਮ ਦੀ ਏਅਰਪੋਰਟ? ਹੀ ਵਾਸ ਟੈਲਿੰਗ ਮੀ ਯਾਰ let me look it up. Yeah, look so, that one up. Ek ta si play kiti si on the break, DJ M pulled up the famous video. You guys have all probably seen it on YouTube. Hey dude. So, hey dude. Amr was just telling me, he's like, ask him about the checkout counter. Oh. No, bro. That would be very sad. No, ta zyada. Oh, private kar le, baad ch kar. Oh yaar, asal ch pata ki hai, oh ਜ਼ਿਆਦਾ ਉਹ ਬਾਅਦ ਚ ਦੱਸੂ. ਠੀਕ ਹੈ ਭਾਜੀ. ਐਂਡ ਅਪਕਮਿੰਗ ਪ੍ਰੋਜੈਕਟਸ ਔਰ ਐਨੀਥਿੰਗ ਵੀ ਕੈਨ ਐਕਸਪੈਕਟ? ਯਾ ਆਈ ਮੀਨ ਮੈਂ ਹੁਣ ਇੱਥੇ ਯੂ ਨੋ ਲੋਟ ਲੈ ਕੇ ਘਰ ਤਾਂ ਬਣਾਉਣਾ ਨਹੀਂ, ਮੈਂ ਗਾਣੇ ਹੀ ਬਣਾਉਣੇ. ਸੋ ਗਾਣੇ ਹੀ ਆ ਰਹੇ ਆ. ਹਾਂਜੀ, ਫਿਲਮਾਂ ਲਿਖੀਆਂ ਪਈਆਂ ਨੇ, ਗਾਣੇ ਆ ਜਾਣੇ ਆ ਬਹੁਤ ਸਾਰੇ. ਮੈਂ ਥੋੜ੍ਹਾ ਪਿਛਲੇ ਆਹ ਸਾਲ ਮੈਂ ਕੁਛ ਨਹੀਂ ਕੀਤਾ, ਬਿਕੋਜ਼ ਮੈਂ ਅਪਸੈਟ ਸੀ ਕਿ ਮੇਰੀ ਮੋਮ ਪਹਿਲਾਂ ਬਿਮਾਰ ਸੀ, ਫਿਰ ਬਾਅਦ 'ਚ ਸ਼ੀ ਪੈਸਟ ਅਵੇ. ਸੋ ਮੈਂ ਕੁਛ ਜ਼ਿਆਦਾ ਨਹੀਂ ਕੀਤਾ, ਬਟ ਆਈ ਐਮ ਸੋ ਗਲੈਡ ਦੈਟ ਮੇਰੇ ਫੈਨ ਹਜੇ ਵੀ ਇੰਨਾ ਮੈਨੂੰ ਮੈਂ ਪਿਛਲੇ ਆਈ ਥਿੰਕ ਮੈਂ ਫਰਵਰੀ ਮਾਰਚ ਤੋਂ ਕੁਛ ਨਹੀਂ ਕੀਤਾ, ਸਟਿਲ ਮੇਰੇ ਫੈਨ ਹਲੇ ਉਨੇ ਹੀ ਮੇਰੇ ਲਈ ਲੋਇਲ ਆ. ਮੈਂ ਰੱਬ ਨੂੰ ਇਹਦੇ ਲਈ ਬਹੁਤ ਯੂ ਨੋ ਥੈਂਕ ਯੂ ਕਰਦਾ ਕਿ ਸਟਿਲ ਮੈਂ ਕੱਲ੍ਹ ਸ਼ੋਅ ਕੀਤਾ ਅਤੇ ਮੈਨੂੰ ਲੱਗਿਆ ਨਹੀਂ ਕਿ ਮੈਂ ਕੁਛ ਕੀਤਾ ਹੀ ਨਹੀਂ ਪਿਛਲੇ ਦਿਨਾਂ 'ਚ. ਆਈ ਥਿੰਕ ਪਰਸਨੈਲਿਟੀ ਮੈਟਰ ਕਰਦੀ ਹੈ, ਗਾਣੇ ਨਹੀਂ, ਇੱਕ ਬੰਦੇ ਦੀ ਪਰਸਨੈਲਿਟੀ ਵੱਧ ਮੈਟਰ ਕਰਦੀ ਹੈ. ਜੇ ਤੁਹਾਡੀ ਪਰਸਨੈਲਿਟੀ ਚੰਗੀ ਹੈ, ਜੇ ਪਰਸਨੈਲਿਟੀ ਨੂੰ ਤੁਹਾਡੀ ਨੂੰ ਲਾਈਕ ਕਰਦੇ ਲੋਕ, ਤਾਂ ਸ਼ਾਇਦ ਤੁਸੀਂ ਜੇ ਗਾਣੇ ਨਹੀਂ ਵੀ ਕਰਦੇ ਤਾਂ ਸਟਿਲ ਲੋਕ ਤੁਹਾਨੂੰ ਦੇਖਣ ਮਿਲਣ ਸੁਣਨ ਆਉਂਦੇ ਆ. ਸੋ ਗਾਣੇ ਕਰਾਂਗੇ, ਡੈਫੀਨੇਟਲੀ ਕਰਾਂਗੇ. ਜੋ ਮੈਂ ਲਾਈਫ ਜੀ ਰਿਹਾ ਮੈਂ ਉਹਦੇ 'ਤੇ ਹੀ ਗਾਣੇ ਕਰਦਾ. ਸੋ ਬਹੁਤ ਸਾਰੇ ਗਾਣੇ ਆਉਣਗੇ, ਸ਼ਾਇਦ ਆ ਬੇਸਮੈਂਟ ਦੇ ਵੀ ਅੱਜ ਆ ਜਾਵੇ ਕੋਈ ਵਧੀਆ ਗੱਲ. I got to thank everybody involved in this episode today. Amr from Hundas, we got ID Media in the house, we got Bundi, we got Simply Hoti, we got Coat Pant in the house, we got Nav EI Photography, Chonks from Kudos, UK's biggest DJ crew out there. We got shot by Dolo, and of course Sharry Maan Bhaji for blessing us and having this great conversation that we can hold on to, we can show the fans. Yeah, and yeah, I'm main, sure main especially main jade, because aapa sare camera de agge baithe hain. Haan ji. So aapa sare dekh rahe hain lokan nu, but I think applause hona chahida jade camera de piche hai. Let's make some noise for those guys, man. Absolutely. There's a lot of moving parts to this podcast. Yeah, this is our football team. So we're going to get into the... Oh, you are the football? Oh, man. Okay, we're going to get into the fun part. Baji, aha, jada segment hai apne episode da. Aaj jada munda mere naal baitha, DJ M. He's the world champion so far. Jinne vi loki aaye itthe bohot thode innu beat kar sakde. Ye headphones paal tha. Tadi warm up kar liye thodi. So, Punjabi Shazam, if you know the show, you know the game. We play a snippet of a song. Whoever guesses it first wins. And we're going to see if we can get Sharry Baji a picture with that beautiful belt today. Oh, okay. The world champion belt right there. Frequency event. Now we look high out there. See, up and up. Yaar, pent diyan luppiyan chhotiyan. We got Chonks on the ones and twos today. Thank you very much for helping us out today. Chonks, are you ready? Yes,
All right, we're going to go first track. Chance, whenever you're ready, let's play that track. Sony Lagdi. Oh, man. Inna shedi ye munda gasagata. Yeah. Take a look, Gabe. All right, that's number one. We got DJ. It's not even fun God anymore. Damn, I'm not gonna I know. Lie. I swear to God. DJ M, number one. Let's go, number two, Chalks. Paji ta ere wal dekh dekh guess karo. Do we need it? Do we get one more? No. Desi crew, no. Desi crew. That's what's coming after. Amrit Maan, the king. Jat, move karda or something. Oh, I forgot what it is. Jat Fate Chak. Jat, well, that's it. Jat Fate Chak. Isn't it? Jat Fate Chak, yes. Jat Fate, pada ho jay jat yonde ya. Jat Fate Chak yonde. That's it, man. Play it again. That's Fate Chak, man. Jat Fate Chak. It's off your hot drive. What's it called? Oh! Who? Collarbone. Oh, collarbone. Collarbone. Okay. So that's nobody? So nobody. Okay. All right, Chonks, number three. Play that track. Joby Carrot. Ah, you got it. You got it. You got it. I give it to you. He got it. All right, that's two for DJ M. That's actually technically Jar Joby Carrot, but that's fine. You got it. I'll take it. I got it. JJ got it. JJ got it. Wait, what did you get this again? ਮੈਂ ਕਿਹਾ ਤੁਸੀਂ ਸਾਰਾ ਦਿਨ ਗਾਣਿਆਂ ਚ ਯੂ نو ਅਸੀਂ ਆਪਣੇ ਚਲੋ ਆਲ ਰਾਈਟ ਲੈਟਸ ਗੋ ਵੀ ਗਾਟ 2 ਐਂਡ 1 ਯਾ ਆਲ ਰਾਈਟ ਦਿਸ ਇਜ਼ ਦ ਨੋ 1 ਐਂਡ 1 ਓਕੇ 1 ਐਂਡ 1 ਓਕੇ ਓਕੇ ਚਾਂਕਸ ਨੰਬਰ 4 ਲੈਟਸ ਪਲੇ ਦੈਟ ਟ੍ਰੈਕ ਹੋਲਡ 1 ਸੈਕਿੰਡ ਬੋਇਜ਼ ਨੋ ਪ੍ਰੋਬਲਮ ਸੀਟੀ ਮਾਰਕੇ ਟੋਲ ਜੀ ਕਿਰੋ ਦਾ ਸੀਟੀ ਮਾਰਕੇ ਦੈਟਸ ਵਾਟ ਇਟ ਸਾਊਂਡਸ ਲਾਈਕ ਯਾ ਓ ਮਾਈ ਸੀਟੀ ਮਾਰਕੇ ਯਾ 2 1 ਇਜ਼ ਦ ਵੀ ਗਾਟ 1 ਮੋਰ I guess. Sharry Paaji, you know, aaj jarur jitona, okay? Meri boli vi nikal di hun peg lag gaya. Haan ji. Yeah. You know, hun itthu ki banda guess kar sakda? Ho janda, you can get it. Thodi practice kara ke mor ke next season we'll have you back. Don't worry. Yeah, main bhi agle season DJ pa le. Chunks number 5, let's go. Chark. Oh no. Oh, Zeus. Sasriya ka. No. Palazzo? No. Fate Chak te Punjabiyan ne? No. Is it Amrinder Gill? Okay. I have no idea. Najra. Ready? Najra. Yeah. It's Najra. Yeah, Najra last year. Sivdi Bazi. Sattan khali ho gayan. No, it's not. That's Najra, bro. Zeus is UK. Chonks would know. Is it? Play it again. Yeah. So, that's Najra, bro. Is it? That has to be. Yeah. Is it? Sharry Paaji agrees with me. What the hell? Oh. Okay. Which one? Badaladi. I think they're talking about the thunder in the track. Who named these tracks? Who picked these tracks? All right. You know what? Since we... That's a new song. Badalande Kalje. So since we had a so-so game of Punjabi Shazam, we're going to try something new today. Mm-hmm. What we're going to do is we're going to play some hip-hop beats, instrumentals, and we're going to give it to Sharry Paaji and see if he can sing one of his songs over the beat. Okay. All right, DJ M, we're back. And Sharry Paaji, assi nami game to Delhi aj invent kiti hai. So we're going to play a beat. And if you can bless us with your voice and sing one of your songs over it, we would appreciate it. Okay. All right, M, you pick the beat. Let's go. ਕੈਰਮ ਬੋਰਡ ਖੇਡਦੇ ਐਂਕੇ ਮਰਦ ਖੇਡਦਾ ਖਤਰਿਆਂ ਨਾਲ ਮਖ ਕੈਰਮ ਬੋਰਡ ਖੇਡਦੇ ਐਂਕੇ ਮਰਦ ਖੇਡਦਾ ਖਤਰਿਆਂ ਨਾਲ ਜਿੱਦੇ ਦੀ ਜੱਟ ਨਾਲ ਖੜੀ ਆ ਜਿੱਦੇ ਦੀ ਜੱਟ ਨਾਲ ਖੜੀ ਆ ਨਿੱਤ ਖੈਬੜਦਾ ਚਦਰਿਆਂ ਨਾਲ ਕੈਰਮ ਬੋਰਡ ਖੇਡਦੇ ਮਰਦ ਖੇਡਦਾ ਖਤਰਿਆਂ ਦਾ ਮੇਕ ਸਮ ਨੋਇਜ਼ ਐਵਰੀਬਾਡੀ ਇਨ ਦ ਰੂਮ ਮੇਕ ਸਮ ਨੋਇਜ਼ ਫੋਰ ਦੈਟ ਗੋ ਪਿਕ ਅ ਨੈਕਸਟ ਬੀਟ ਪਿਕ ਅ ਨੈਕਸਟ ਬੀਟ ਪਿਕ ਅ ਨੈਕਸਟ ਬੀਟ ਯਾ ਵਾਓ ਦੈਟ ਵਾਸ ਇੰਪ੍ਰੈਸਿਵ ਹੋਲੀ ਮੋਲੀ
Wow, but you took the Kamal Gatti. Do like Still Dre or California Love or something? That's what I'm gonna do if I have the instrumental. Come on, man. जिथे चर्चा सी किते यार वाली टाणी दा जिथे खाब सजाया मैं सी मेरी रानी दा जिथे हसे खेटे कदे कदे असी लड़दे सी मैं फिर दोबारा ओही जिंदगी जीनी है मैनू इक दिन दे ली बेसमेंट वाला कमरा दे दियो होस्टल वाला कमरा दे दो जी मैं रल यारा नाल उत्थे दारू मैं रल डीजिया नाल उत्थे Sharry Bhai, that was absolutely crazy, amazing. Crazy. I think that's going to be the new game for the show. Since yeah. we can't beat him, we could do that. We're going to put the yeah. singers on the spot. I don't think anybody could beat that, man. Absolutely. That Everybody make some noise again, man, in the room. Come on. Sharry Maan, you are, like I said at the beginning of the episode, you're a legend yourself. Okay. ਤੁਸੀਂ ਕੁਛ ਮਰਜ਼ੀ ਸੋਚੋ ਪਰ ਯੂ ਨੋ ਵਟ ਮੈਂ ਇੱਕ ਆਮ ਬੰਦਾ ਹੀ ਠੀਕ ਹਾਂ ਤਾਂ ਕਿ ਮੈਂ ਵੀ ਇੰਜੋਏ ਕਰ ਸਕਾਂ ਯਾਰ ਪਤਾ ਲੈਜੈਂਡ ਬੰਦਿਆਂ ਨੂੰ ਫਿਰ ਲੋਕ ਵੱਡੀ ਕੁਰਸੀ 'ਤੇ ਬਿਠਾ ਦਿੰਦੇ ਨੇ ਫਿਰ ਲੈਜੈਂਡ ਬੰਦਾ ਬਾਅਦ 'ਚ ਪਤਾ ਕਿਹੜੇ ਪੰਗਿਆਂ 'ਚ ਫਸਦਾ ਫਿਰ ਲੈਜੈਂਡ ਬੰਦਾ ਬਾਅਦ 'ਚ ਵੋਟਾਂ 'ਚ ਖੜ੍ਹ ਜਾਂਦਾ ਫਿਰ ਵੋਟਾਂ ਜਿੱਤ ਪੰਗਾ ਉੱਥੇ ਪੈਂਦਾ ਵੋਟਾਂ ਜਿੱਤ ਵੀ ਜਾਂਦਾ ਜਦੋਂ ਫਿਰ ਜਿੱਤ ਜਾਂਦਾ ਫਿਰ ਲੋਕ ਆ ਜਾਂਦੇ ਨੇ ਫਿਰ ਲੋਕ ਨਾਲੀਆਂ ਦਿਖਾਉਣ ਲੱਗ ਜਾਂਦੇ ਨੇ ਆ ਸਾਡੀ ਨਾਲੀ ਖੜੀ ਪਈ ਹੈ ਉਹਨੂੰ ਚਲਾ ਫਿਰ ਉੱਥੇ ਫਿਰ ਲੈਜੈਂਡ ਕੀ ਕਰੂੰ ਇਸ ਕਰਕੇ ਆਪਾਂ ਲੈਜੈਂਡ ਨਹੀਂ ਬਣਨਾ ਹੈਗਾ ਆਪਾਂ ਆਮ ਬੰਦੇ ਠੀਕ ਹਾਂ ਅਤੇ ਕੋਈ ਚੱਕਰ ਨੀ ਮਿਸਟਾ ਬਾਜ ਦੀ ਵੀ ਹਜੇ ਬਣੀ ਸੀ ਹੁਣ ਬਣਾਈ ਹੈ ਉਹਨੇ ਜਾ ਕੇ ਸੋ ਆਈ ਡੋਂਟ ਕੇਅਰ ਅਬਾਊਟ ਦ ਸਟੂਡੀਓ ਬਟ ਜਿੱਥੇ ਜਿੱਥੇ ਬੰਦੇ ਜਿੱਥੇ ਯਾਰ ਇੱਕ ਗੱਲ ਦੱਸਾਂ ਜਿੱਥੇ ਪੰਜ ਸੱਤ ਬੰਦੇ ਦਸ ਬੰਦੇ ਖੁਸ਼ੀ ਨਾਲ ਬਹਿ ਗਏ ਨਾ ਉੱਥੇ ਸਾਰਾ ਕੁਛ ਹੀ ਓਕੇ ਹੈ ਉੱਥੇ ਉੱਥੇ ਰੱਬ ਹੀ ਆ ਜਾਂਦਾ ਜਿੱਥੇ ਆਪਾਂ ਸਾਰੇ ਖੁਸ਼ੀ ਨਾਲ ਬੈਠੇ ਹਾਂ ਜਿੱਥੇ ਆਪਾਂ ਖੁਸ਼ੀ ਨਾਲ ਨਹੀਂ ਬੈਠਦੇ ਨਾ ਜਿੱਥੇ ਆਪਾਂ ਤੰਗ ਹੋ ਕੇ ਬੈਠਦੇ ਹਾਂ ਉੱਥੇ ਫਿਰ ਰੱਬ ਵੀ ਨਹੀਂ ਆਉਂਦਾ ਸੋ ਆਪਾਂ ਅੱਜ ਨਜ਼ਾਰੇ ਲਏ ਆ ਸਾਰਿਆਂ ਨੇ ਖੁਸ਼ ਬੈਠੇ ਹਾਂ ਠੀਕ ਹੈ ਤੁਸੀਂ ਸਾਰੇ ਖੁਸ਼ ਹੋ ਇਹ ਤੋਂ ਬਾਅਦ ਇਹਨੂੰ ਕੋਈ ਦੇਖੇ ਨਾ ਦੇਖੇ ਕੋਈ ਗਾਲਾਂ ਕੱਢੇ ਕੋਈ ਖੁਸ਼ ਹੋਵੇ ਆਈ ਡੋਂਟ ਕੇਅਰ ਆਪਾਂ ਖੁਸ਼ ਹੋ ਗਏ ਨਾ ਅੱਜ ਖੁਸ਼ ਹੋ ਕੇ ਅੱਜ ਆਪਾਂ ਵਧੀਆ ਪੈਗ ਲਾਏ ਨੇ ਦੈਟਸ ਇਟ Thank you. I think this might be my top episode of all time in the three seasons. Absolutely. Yeah. Has Thank to be you so much. The most down-to-earth artist Podcast. We've had yeah, on. Yeah, 100%. Absolutely. Out of all the artists we've had, this has to be the number one yeah. down-to-earth artist we've That's had. That's it, man. We got to thank all the fans for always tuning in. Yeah. Frequency thank and you. Friends. This yeah. is season fans three. The, fans the ball, Jale. Yeah. Without you, you know, guys, there would be no us. We do this for you guys. We don't make any money off this. We don't, you know, collect we anything. Fucking for. Spend we fucking spend a lot of money. We spend a lot of money on this. We have a passion to so, show the artists. So, what happens, you know, ਮੈਨੂੰ ਬਰੈਂਪਟਨ 'ਚ ਆਏ ਨੂੰ 3-4 ਮਹੀਨੇ ਹੋ ਗਏ ਹੈ ਨਾ ਅਤੇ ਬੜੇ ਸਾਰੇ ਫੋਨ ਕਾਲਸ ਐਂਡ ਮੈਸੇਜ ਅਤੇ ਉਹ ਇਹਨੂੰ ਅਮਰਬੀ ਨੂੰ ਮੈਸੇਜ ਆਉਂਦੇ ਆ ਇੱਥੇ ਲਿਆਓ ਜੀ ਇੱਥੇ ਲਿਆਓ ਹੁਣ ਮੈਂ ਨਾਂ ਤਾਂ ਕੀ ਲੈਣਾ ਹੈ ਨਾ ਹੁਣ ਉੱਥੇ ਇੱਕ 70 ਈਅਰਸ ਅੰਕਲ ਬੈਠਾ ਹੁੰਦਾ ਅਤੇ ਉਹ ਪੁੱਛੀ ਜਾਂਦਾ ਹੁੰਦਾ ਕਿ ਜੀ ਇਸ ਗਾਣੇ 'ਚ ਕਿੰਨੇ ਛੰਦ ਨੇ ਹੁਣ ਸਿਵਲ ਇੰਜੀਨੀਅਰਿੰਗ ਦੀ ਪੜ੍ਹਾਈ 'ਚ ਛੰਦ ਤਾਂ ਪੜ੍ਹਾਈ ਨਹੀਂ ਸਨ ਸੋ ਫਿਰ ਹੁਣ ਮੇਰਾ ਵਰਗਾ ਬੰਦਾ ਫਿਰ ਉਹ ਕਹਿੰਦੇ ਦੇਖੋ ਜੀ ਅੱਜ ਕੱਲ੍ਹ ਦੇ ਕਲਾਕਾਰ ਇਹਨਾਂ ਨੂੰ ਇਹ ਨਹੀਂ ਪਤਾ ਕਿ ਯੂ ਨੋ ਵੀ ਸੋ ਹੈਵ ਅ ਨਾਰਮਲ ਕਨਵਰਸੇਸ਼ਨ ਯੂ ਨੋ ਪੁਰਾਣੇ ਬੰਦਿਆਂ ਨੇ ਪੁਰਾਣੀ ਗੱਲ ਕਰਨੀ ਆ ਪੁਰਾਣੇ ਬੰਦਿਆਂ ਨੇ ਪੁਰਾਣੀ ਗੱਲ ਕਰਨੀ ਯਾ ਹੁਣ ਉੱਥੇ ਆਹ ਗੇਮ ਨਹੀਂ ਨਾ ਚੱਲਦੀ ਜਿਹੜੀ ਹੁਣ ਇਹਨੇ ਤਾਂ ਸਾਰੇ ਗਾਣੇ ਦੱਸਤੇ ਹੈ ਨਾ ਹੁਣ ਉਹ ਪੁੱਛੀ ਜਾਣਗੇ 100 ਸਾਲ ਪੁਰਾਣੀਆਂ ਗੱਲਾਂ
ਯਾਰ ਹੁਣ ਉਹ ਸਾਨੂੰ ਕੀ ਪਤਾ ਹੁਣ ਬੰਦਾ ਜਾਂ ਤਾਂ ਗੂਗਲ ਕਰੇ, ਗੂਗਲ 'ਤੇ ਵੀ ਨਹੀਂ ਆਉਂਦੇ ਉਹ। ਸੋ ਅੱਜ ਮੈਂ ਵੀ ਬੜਾ ਇੰਜੋਏ ਕੀਤਾ ਯਾਰ, ਠੀਕ ਹੈ। ਅੱਜ ਮੈਂ ਯੂ ਨੋ ਕੋਈ ਫਰਮੈਲਿਟੀ ਨਹੀਂ, ਕੁਛ ਨਹੀਂ, ਮੈਨੂੰ ਵੀ ਬੜਾ ਵਧੀਆ ਲੱਗਿਆ ਕਿ ਯਾਰ ਇਹੋ ਜਿਹੀ ਇੰਟਰਵਿਊ ਵੀ ਹੋ ਸਕਦੀ ਹੈ ਜਿੱਥੇ ਹੁਣ ਪੈਗ ਤਾਂ ਰੋਜ਼ ਹੀ ਲਾਉਣੇ ਆ, ਕੋਈ ਇੰਟਰਵਿਊ ਥੋੜ੍ਹੀ ਕਰਦਾ, ਅੱਜ ਤੁਸੀਂ ਯਾਰ ਡਿਫਰੈਂਟ ਗੱਲ ਕੀਤੀ ਹੈ। ਸੋ ਆਈ ਰੀਅਲੀ ਲਾਈਕ ਇਟ, ਐਂਡ ਇੱਕ ਸ਼ਾਊਟ ਆਊਟ ਇਹਨਾਂ ਸਾਰਿਆਂ ਲਈ ਬਣਦਾ। ਥੈਂਕ ਯੂ। That's a wrap. All right, Frequency and Friends featuring Sharry Maan, and we're out. All right.